चमत्कार कह सकते हैं क्योंकि चमत्कार हो रहा है। इस हिसाब से 3 महीने की दवाई है जी, बस अद्धी खानी है जी, जी इन्नी ही खानी है जी। हाँ जी, फिर होर की फायदे थोड़ा लगे ये इस तो इलावा होर की फायदे लगे? फिटा सा शरीर मेरा सही हो गया। अच्छा। हाँ जी, पहले थोड़ा लगता सी कोई जिदा जान पर हाँ जी नहीं शरीर चाहता हो जाता सर, फिर इदा फिर मैं दवाई सही बैठी है जी। रीढ़ की हड्डी च नस दब जे, लत्ता च दर्द होवे, पिठ च दर्द होवे, या फिर जिहड़ा अद्धा शरीर जिहनूं अधरंग कहा जाता वह हो जाए। मैंने सर्वाइकल की प्रॉब्लम से जिहड़ी मेन ज़्यादा जी, सर्वाइकल की प्रॉब्लम होने करके जी मैं जाने के यूज करने के बाद जाने के मैं हफ्ते एक बाद पता लग गया जी यदा फर्क दवाई का जी कि फर्क पड़ा। एक तेजाब की सी सर्वाइकल भी सी जी, तो कहना वेट बहुत सी सर, इन्हें कई प्रॉब्लम आई इन्होंने तो जी। हाँ जी, तेजाब की फैक्ट्री लाई हुई अंदर फैक्ट्री वाली काम से सर। एसिड तो मेरा बहुत ज़्यादा थी, कैप्सूल मैं दो तीन तीन भी ले लाती थी दिन के। हाँ जी, हूँ बिल्कुल ठीक है, मैं महीना हो गया छड़िया बिल्कुल। एलर्जी का भी इतने पोस्टर लग्या हो, और जेकर असं अंदर चले जाइए तो एक बड़ा वड्डा दावा है जिहड़ा हार्ट ब्लॉकेज का, वह भी इतने किया गया है कि हार्ट की प्रॉब्लम है जी भी दूर की जा सकती है, चमड़ी रोग इतने दूर किए जा सकते हैं। पहले तो मैं चाय पीती जी, मैंने उद्दे फर्क पिया, मेडिसन मैं बाद चो ली, मैंने चाह ना बहुत फर्क पिया। शुगर, बीपी, जोड़ों का दर्द, गठिया, बवासीर, माइग्रेन, डिस्क की प्रॉब्लम, ठीक है जी, जोड़ों का दर्द, चमड़ी के रोग तक इतने से ठीक किए। हार्ट का धुन नाल की लिंक, चमड़ी का धुन नाल की लिंक? सर एक्चुअली इस सारिया चीज़ों का लिंक ही धुन के नाल है। शुगर की प्रॉब्लम जी, गोडे दर्द होता, लत्त दर्द होता जी। अच्छा, तो हूँ ठीक है, लत्त भी ठीक है, दर्द भी ठीक है, तो शुगर भी। तो शुगर की प्रॉब्लम, अपना बवासीर की प्रॉब्लम से मैनू, वो भी मेरी ठीक हो चुकी है। पहले मैं डेली उरे दवाई पवा आती थी, 1.5-2 महीने उरे तो पवाई आ, तो मैंने जो फर्क लगता शुरू होया फिर मैं घर लेके चली। जेड़ा इन्हों का गोडा से जो इनकी शुगर ज़्यादा सी ना, इन्ना मोटा हो चुका सी, पस पै गई थी वेद, तो पस पैनी शुरू हो गई सी, फिर पेट भी इंजैक्शन लगे इन्हों के उन्होंने कंट्रोल करने वास्ते, शुगर कंट्रोल करने वास्ते, पस न कंट्रोल करने वास्ते। बाबा जी कहने मैं टेंशन नहीं लैंदा, टेंशन तो हूँ भी लेंदा मैं। वाइफ नूं मेरी सीगियां दिक्कतां सीगियां, और इत्थे अपना दर्दन च गर्दन च दर्द रहिंदी सीगी। हाँ, ते होर कई दिक्कतां उहनां सही होईयां ने। वाइफ भी मेरी ठीक आ, मम्मी नूं नींद वगैरह नहीं आंदी सी, वह भी ठीक आ। सवेरे मतलब कि उन्होंने दवाई खा लेनी, 4-5 घंटे तक असर रहना, फिर रात को फिर पेन होने लग जाती। फिर जो इन्हों मिलिया मैं इन्हों तो मैडिसिन ली, तो हूँ काफ़ी हद तक ना पथरी भी ज़्यादा सी, 15-20 mm सी गुरद्वारे दोनों गुरद्वारे, तो हूँ काफ़ी हद तक स्कैन करवाई तो घट गई। आ रहे हैं जिन्होंने धुनी दे विच बूंदा पाउण की शुरुआत की, तो अपन 10 to 15, 15 to 20 साल पुरानिया बीमारियां नू टाटा बाय बाय कर दिता है। अज जिहड़ा हकीकत टीवी पंजाबी दी टीम है रोपड़ पहुँची है, बिल्कुल थाने दे नाल ये जिहड़ा नेवल अमृत दा दवाखाना इत्थे बनया, जिहड़ा आनंदपुर रोड ये वजदा है, आनंदपुर रोड असीं तुहानूं एक बार तस्वीरां भी दिखा दिंदे आ, नेवल अमृत दा ये दवाखाना जिथे वड्डी गिणती दे विच लोग इत्थे आउंदे ने। DSP दफ्तर दे बिल्कुल नाल जिहड़ा ये दवाखाना बनया होया साडे नाल, हमेशा दी तरह इस बार फिर वैद संजीव जी ने, उन्होंने असीं गलबात करांगे। बहुत बहुत स्वागत है जी हकीकत टीवी पंजाबी ते तुहाडा। बड़ा कम तुसीं है जिहड़ा तेल दे जरिए कर रहे हो, लोगों दी बीमारियां दूर कर रहे हो, सानूं इह दस्सो कि अजिहा, क्योंकि कई बार मैनूं इह लगदा हुंदा कि इह ते चमत्कारी बूंदा ने, ते इन्नियां बीमारियां जिहड़ियां किवें दूर हो सकदियां ने वैद जी, उन्हां लोकां नूं भी समझाओ ते मैनूं भी समझाओ, मैं कई बार अचंभित हो जांदा। सर अचंभित हुण तां सानूं होना नहीं चाहिए, क्योंकि बड़ा लंबा समा हो गया सानूं जुड़िया, और जो नेवल अमृत की गल आउंदी है, तुसीं भी अपनी वीडियोज़ के थ्रू लोगों नूं जानकारी दित्ती हैगी है वी जदों आपां नाभी दे विच पाउंदे आ तां किस तरीके दे नाल इह सारियां बीमारियां नूं दूर करदी है। चमत्कार कह सकदे आ क्योंकि चमत्कार हो रहा है, और वाकई हो रहा है वी जिन्हां गंभीर बीमारियां तो लोग लंबे समय तो पीड़ित सीगे, वो सिर्फ आपां जदों नेवल अमृत यूज़ करते हैं नाभी दे विच पाउंदे आ, और वो नाल कुछ खाण पीण दे परहेज़ होंदे हैगे, कुछ फायदेमंद चीज़ां ऐड ऑन करवाइया जांदियां, ते कुछ नुकसान वालियां चीज़ां जिहड़ियां आ वो असी खुराक दे विचों माइनस करवा दिंदे आ, सानू रिजल्ट मिलदा। सो काफ़ी सारे मरीज़ पहुँचे हुए आ जी। जी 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 वैद जी, उन्हां मरीज़ां नाल भी असी गलबात करांगे। अज सानू ये दसो कि जिहड़े बंदियां नू शूगर है,
ਸ਼ੂਗਰ ਵਾਲਾ ਇਸ ਫਾਰਮੂਲੇ ਨੂੰ ਕਿਵੇਂ ਇਸਤੇਮਾਲ ਕਰਦਾ ਹੈ, ਐਸੇ ਹੀ ਕਿਹੜੀ ਗਿੱਦੜ ਸਿੰਘੀ ਤੁਸੀਂ ਫੜਾ ਦਿੰਦੇ ਉਹਦੇ ਹੱਥ ਦੇ ਵਿੱਚ ਕਿ ਉਹ ਰਾਤੋ ਰਾਤ ਠੀਕ ਹੋਣਾ ਸ਼ੁਰੂ ਹੋ ਜਾਂਦਾ? ਮੈਨੂੰ ਦੱਸ ਰਹੇ ਸੀ ਕਿ 30-30 ਯੂਨਿਟਾਂ ਇਨਸੂਲਿਨ ਦੀਆਂ ਲੱਗਦੀਆਂ ਸੀ ਜਿਨ੍ਹਾਂ ਨੂੰ, ਉਹ ਅੱਜ 9/9 ਨੇ। ਸਰ ਗੱਲ ਉਹੀ ਆ ਜਾਂਦੀ ਹੈਗੀ ਆ ਵੀ ਦੇਖੋ, ਸਭ ਤੋਂ ਪਹਿਲਾਂ ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜੀ ਵੀ ਪ੍ਰੋਬਲਮ ਨਾਲ ਬੰਦਾ ਜੂਝ ਰਿਹਾ ਉਹਨੂੰ ਆਪਾਂ ਕੁਦਰਤੀ ਰੂਪ ਦੇ ਵਿੱਚ ਨਾ ਪਹਿਲਾਂ ਉਹਦੀ ਉੱਥੇ ਖੜੋਤ ਆ ਜਾਏ, ਪ੍ਰੋਬਲਮ ਵਧਣ ਤੋਂ ਰੁਕੇ। ਉਹ ਸਰ ਰੁਕਦੀ ਆ ਜਦੋਂ ਅਸੀਂ ਡਾਇਟ ਮੇਨਟੇਨ ਕਰਦੇ ਹੈਗੇ ਹਾਂ। ਜਿਹੜੀ ਵੀ ਚੀਜ਼ ਸ਼ੂਗਰ ਵਧਾਉਂਦੀ ਆ, ਜਿਵੇਂ ਕਿ ਜਿਵੇਂ ਦੁੱਧ ਔਰ ਦੁੱਧ ਦੀਆਂ ਬਣੀਆਂ ਚੀਜ਼ਾਂ ਹੋ ਗਈਆਂ, ਬਾਏਵਾਦੀ ਵਾਲੀਆਂ ਚੀਜ਼ਾਂ ਜਾਂ ਰਾਜਮਾਂਹ ਹੋ ਗਏ ਜਾਂ ਮਾਂਹ ਦੀ ਦਾਲ ਆ, ਚੌਲ ਹੋ ਗਏ, ਇਹ ਚੀਜ਼ਾਂ ਸ਼ੂਗਰ ਅਪ ਕਰਦੀਆਂ ਹੈਗੀਆਂ, ਆਲੂ ਹੋ ਗਏ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਸ਼ੂਗਰ ਵਧਾਉਣ ਵਾਲੀਆਂ ਆ ਉਹ ਅਸੀਂ ਜਾਣਕਾਰੀ ਦਿੰਦੇ ਹਾਂ ਪੇਸ਼ੈਂਟ ਨੂੰ ਵੀ ਆਪਣੀ ਡਾਇਟ ਦੇ ਵਿੱਚੋਂ ਮਾਈਨਸ ਕਰ ਦਿਓ। ਅਤੇ ਜਿਹੜੀਆਂ ਚੀਜ਼ਾਂ ਸ਼ੂਗਰ ਨੂੰ ਕੰਟਰੋਲ ਕਰਦੀਆਂ ਕੁਦਰਤੀ ਰੂਪ ਦੇ ਵਿੱਚ, ਉਹ ਤੁਸੀਂ ਆਪਣੀ ਖੁਰਾਕ ਦੇ ਵਿੱਚ ਐਡ ਔਨ ਕਰ ਦਿੰਦੇ ਆ। ਪ੍ਰੋਪਰ ਡਾਇਟ ਚਾਰਟ ਹੁੰਦਾ ਸਾਡੇ 15, ਮਤਲਬ ਇੱਥੇ ਨਾਲ ਨਾਲ ਤੁਸੀਂ ਧੁੰਨ ਦੇ ਵਿੱਚ ਜਿਹੜੀਆਂ ਬੂੰਦਾਂ ਪਾਉਣ ਦੇ ਨਾਲ ਨਾਲ ਡਾਇਟ ਚਾਰਟ ਵੀ ਦਿੰਦੇ ਹੋ? ਬਿਲਕੁਲ ਸਰ, ਡਾਇਟ ਚਾਰਟ ਮਸਟ ਹੈਗਾ ਜੀ, ਡਾਇਟ ਚਾਰਟ ਅਸੀਂ ਦੇਣਾ ਹੁੰਦਾ। ਗੱਲ ਇਹ ਹੈਗੀ, ਮੈਂ ਅਕਸਰ ਸਰ ਕਹਿੰਦਾ ਹੁੰਦਾ ਵੀ ਦੁਨੀਆ ਦੀ ਹਰ ਚੀਜ਼ ਸਾਡੇ ਲਈ ਨਹੀਂ ਬਣੀ, ਵਾਤ ਪਿੱਤ ਔਰ ਕਫ ਦੇ ਹਿਸਾਬ ਨਾਲ ਸਾਡੀ ਖੁਰਾਕ ਹੋਣੀ ਚਾਹੀਦੀ ਹੈ। ਸੋ ਅਸੀਂ ਦੱਸਦੇ ਹਾਂ, ਅਸੀਂ ਜਦੋਂ 10 ਮਿੰਟ ਬੰਦੇ ਦੇ ਨਾਲ ਲੱਗਦੇ ਹਾਂ, ਪੇਸ਼ੈਂਟ ਦੇ ਨਾਲ ਲੱਗਦੇ ਹਾਂ, ਉਹਦੇ ਅਕੋਰਡਿੰਗ ਹੀ ਉਸ ਬੰਦੇ ਦਾ ਡਾਇਟ ਚਾਰਟ ਬਣਦਾ ਵੀ ਆਹ ਚੀਜ਼ਾਂ ਤੇਰੇ ਲਈ ਨੁਕਸਾਨ ਵਾਲੀਆਂ, ਆਹ ਚੀਜ਼ਾਂ ਤੇਰੇ ਲਈ ਫਾਇਦੇ ਵਾਲੀਆਂ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਨੁਕਸਾਨ ਵਾਲੀਆਂ ਨੂੰ ਆਪਣੀ ਲਾਈਫ ਦੇ ਵਿੱਚੋਂ ਕੱਢ ਦਿਓਗੇ ਔਰ ਫਾਇਦੇ ਵਾਲੀਆਂ ਨੂੰ ਆਪਣੀ ਲਾਈਫ ਦੇ ਵਿੱਚ ਐਡ ਕਰ ਲਓਗੇ ਤਾਂ ਤੁਹਾਡੀ ਪ੍ਰੋਬਲਮ ਜਿਹੜੀ ਹੈਗੀ ਆ ਉਹ ਬੜੀ ਜਲਦੀ ਦੂਰ ਹੋ ਸਕਦੀ ਹੈਗੀ। ਔਰ ਡਾਇਟ ਚਾਰਟ ਦਿੰਦੇ ਹਾਂ ਸਰ, ਉਹਦੇ ਨਾਲ ਨਾਲ ਫਿਰ ਇਹ ਚੀਜ਼ ਹੈਗੀ ਆ ਵੀ ਅਸੀਂ ਜਿਹੜੀ ਨੇਵਲ ਅੰਮ੍ਰਿਤ ਆ ਜੀ ਉਹ ਸਵੇਰੇ ਸ਼ਾਮ ਜਾਂ ਇੱਕ ਟਾਈਮ ਉਮਰ ਦੇ ਲਿਹਾਜ਼ ਨਾਲ ਪ੍ਰੋਬਲਮ ਦੇ ਹਿਸਾਬ ਦੇ ਨਾਲ ਉਹ ਯੂਜ਼ ਕਰਵਾਈ ਦੀ ਹੈਗੀ ਆ ਸਰ। ਸੋ ਸਾਨੂੰ ਰਿਜ਼ਲਟ ਮਿਲਣਾ। ਇਹ ਕੁਛ ਕੁ ਇੱਥੇ ਪੋਸਟਰ ਵੀ ਹੈਗੇ ਨੇ ਜਿਹੜੇ ਲੱਗੇ ਹੋਏ ਨੇ, ਇਹਨਾਂ ਪੋਸਟਰ ਬਾਬਤ ਵੀ ਅਸੀਂ ਗੱਲਬਾਤ ਕਰਾਂਗੇ। ਜਿਵੇਂ ਕਿ ਇੱਥੇ ਲਿਖਿਆ ਕਿ ਰੀੜ੍ਹ ਦੀ ਹੱਡੀ 'ਚ ਨਸ ਦੱਬ ਜੇ, ਲੱਤਾਂ 'ਚ ਦਰਦ ਹੋਵੇ, ਪਿੱਠ 'ਚ ਦਰਦ ਹੋਵੇ, ਜਾਂ ਫਿਰ ਜਿਹੜਾ ਅੱਧਾ ਸਰੀਰ ਜਿਹਨੂੰ ਅਧਰੰਗ ਕਿਹਾ ਜਾਂਦਾ ਉਹ ਹੋ ਜੇ, ਅਤੇ ਅਜਿਹੇ ਦੇ ਵਿੱਚ ਜਿਹੜੀ ਨਿਵਲ ਅੰਮ੍ਰਿਤ ਦਾਅਵਾ ਕਰਦੀ ਹੈ ਕਿ ਇਹ ਠੀਕ ਹੋ ਜਾਂਦੀ ਹੈ। ਇਸ ਤੋਂ ਇਲਾਵਾ ਯੂਰਿਕ ਐਸਿਡ ਬਾਰੇ ਵੀ ਜਿਹੜਾ ਲਿਖਿਆ ਹੋਇਆ ਤੁਸੀਂ ਦੇਖੋ ਕਿ ਜੇਕਰ ਤੁਹਾਨੂੰ ਯੂਰਿਕ ਐਸਿਡ ਦੀ ਬਿਮਾਰੀ ਹੈ ਤਾਂ ਨਿਵਲ ਅੰਮ੍ਰਿਤ ਦੇ ਨਾਲ ਜਿਹੜਾ ਇਸ ਨੂੰ ਠੀਕ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਐਲਰਜੀ ਦਾ ਵੀ ਇੱਥੇ ਪੋਸਟਰ ਲੱਗਿਆ ਹੋਇਆ ਹੈ। ਔਰ ਜੇਕਰ ਅਸੀਂ ਅੰਦਰ ਚਲੇ ਜਾਈਏ ਤਾਂ ਇੱਕ ਬੜਾ ਵੱਡਾ ਦਾਅਵਾ ਹੈ ਜਿਹੜਾ ਹਾਰਟ ਬਲੋਕੇਜ ਦਾ, ਉਹ ਵੀ ਇੱਥੇ ਕੀਤਾ ਗਿਆ ਹੈ ਕਿ ਹਾਰਟ ਦੀ ਪ੍ਰੋਬਲਮ ਹੈ ਜਿਹੜੀ ਉਹ ਵੀ ਦੂਰ ਕੀਤੀ ਜਾ ਸਕਦੀ ਹੈ, ਚਮੜੀ ਰੋਗ ਇੱਥੇ ਦੂਰ ਕੀਤੇ ਜਾ ਸਕਦੇ ਨੇ। ਵੈ ਜੀ, ਫਿਰ ਉਹੀ ਸਵਾਲ, ਹਾਰਟ ਦਾ ਧੁੰਨ ਨਾਲ ਕੀ ਲਿੰਕ, ਚਮੜੀ ਦਾ ਧੁੰਨ ਨਾਲ ਕੀ ਲਿੰਕ? ਸਰ ਐਕਚੁਅਲੀ ਇਹ ਸਾਰੀਆਂ ਚੀਜ਼ਾਂ ਦਾ ਲਿੰਕ ਹੀ ਧੁੰਨ ਦੇ ਨਾਲ ਆ, ਲਿੰਕ ਹੀ ਨਾਭੀ ਦੇ ਨਾਲ ਹੈ, ਕਿਉਂਕਿ ਓਰੀਜਨ ਪਾਰਟ ਆ ਸਰ। ਜਦੋਂ ਮਾਂ ਦੇ ਗਰਭ ਵਿੱਚ ਹੁੰਦੇ ਹਾਂ ਸਭ ਤੋਂ ਪਹਿਲਾਂ ਨਾਭੀ ਹੀ ਬਣਦੀ ਹੈਗੀ ਆ, ਨਾਭੀ ਦੇ ਨਾਲ ਨਸਾਂ ਜੁੜੀਆਂ ਆ ਸਰ ਸਾਡੀਆਂ, 72,000 ਤੋਂ ਜ਼ਿਆਦਾ ਨਸਾਂ ਔਰ 114 ਚੱਕਰ ਜਿਹੜੇ ਸਾਡੇ ਸਰੀਰ ਦੇ ਆ ਉਹ ਨਾਭੀ ਦੇ ਨਾਲ ਜੁੜੇ ਹੋ ਆ। ਸੋ ਨਾਭੀ ਨੇਵਲ ਅੰਮ੍ਰਿਤ ਜਦੋਂ ਆਪਾਂ ਯੂਜ਼ ਕਰਦੇ ਹੈਗੇ ਹਾਂ, ਸੋ ਇਹ ਨੇਵਲ ਅੰਮ੍ਰਿਤ ਜਿਹੜੀ ਹੈਗੀ ਆ 3 ਤਰੀਕੇ ਨਾਲ ਕੰਮ ਕਰਦੀ ਹੈ। ਵਾਤ ਪਿੱਤ ਔਰ ਕਫ ਉਹਨੂੰ ਬੈਲੈਂਸ ਕਰਨਾ ਹੁੰਦਾ, ਜਿਹੜੇ ਵੀਕ ਸੈੱਲ ਹੈਗੇ ਆ ਸਾਡੀ ਬੋਡੀ ਦੇ ਉਹਨਾਂ ਨੂੰ ਇਹਨੇ ਰੀਜਨਰੇਟ ਕਰਨਾ ਹੁੰਦਾ, ਪੋਸ਼ਣ ਦੇਣਾ ਹੁੰਦਾ। ਸੋ ਤੁਸੀਂ ਸ਼ੂਗਰ ਦੀ ਗੱਲ ਕਰਦੇ ਸੀ ਪਹਿਲਾਂ, ਸਰ ਪੈਂਕਰੀਆਸ ਜਿਹੜਾ ਉਹਦੇ 'ਚ ਬੀਟਾ ਸੈੱਲ ਹੁੰਦਾ ਜਿਹੜਾ ਇਨਸੂਲਿਨ ਬਣਾਉਂਦਾ ਹੈਗਾ, ਸੋ ਇਹ ਜਿਹੜਾ ਬੀਟਾ ਸੈੱਲ ਆ ਇਹਨੂੰ ਹੌਲੀ ਹੌਲੀ ਰੀਜਨਰੇਟ ਕਰ ਦੇਣਾ ਨੇਵਲ ਅੰਮ੍ਰਿਤ ਨੇ। ਜਦੋਂ ਸਰ ਰੀਜਨਰੇਟ ਹੋ ਗਿਆ, ਇਨਸੂਲਿਨ ਬੋਡੀ ਦੇ ਅੰਦਰੋਂ ਬਣਨੀ ਸ਼ੁਰੂ ਹੋ ਜਾਂਦੀ ਹੈ, ਸਾਡੀ ਪ੍ਰੋਬਲਮ ਖਤਮ ਹੋ ਜਾਂਦੀ। ਜੀ ਜੀ, ਇਹ ਤਸਵੀਰਾਂ ਤੁਸੀਂ ਦੇਖੋ ਜਿਹੜੇ ਲੋਕ ਇੱਥੇ ਬੈਠੇ ਨੇ ਸਾਰੇ, ਇਹਨਾਂ ਨੂੰ ਨੇਵਲ ਅੰਮ੍ਰਿਤ, ਇਹਨਾਂ ਦਾ ਕਹਿਣਾ ਹੈ ਕਿ ਜਿਵੇਂ ਜਿਵੇਂ ਇਹਨਾਂ ਨੇ ਯੂਜ਼ ਕੀਤੀ ਹੈ, ਜਿਵੇਂ ਜਿਵੇਂ ਇਹਨਾਂ ਨੇ ਤੇਲ ਹੈਗਾ ਧੁੰਦ ਦੇ ਵਿੱਚ ਪਾਉਣਾ ਸ਼ੁਰੂ ਕੀਤਾ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੈ ਜਿਹੜਾ ਸਿਹਤ ਪੱਖੋਂ ਹੋਇਆ। ਸੋ ਇਹਨਾਂ ਨਾਲ ਗੱਲਬਾਤ ਅਸੀਂ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਜਿਹੜਾ ਕਿਸ ਤਰੀਕੇ ਨਾਲ ਇਹਨਾਂ ਨੂੰ ਫਾਇਦਾ ਹੋਇਆ। ਸਾਡੇ ਨਾਲ ਇੱਕ ਬਜ਼ੁਰਗ ਨੇ ਜਿਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦਾ ਕੀ ਫਾਇਦਾ ਉਹਨਾਂ ਨੂੰ ਹੋਇਆ। ਸਤਿ ਸ਼੍ਰੀ ਅਕਾਲ ਬਾਪੂ ਜੀ। ਸ਼੍ਰੀ ਅਕਾਲ ਜੀ। ਕੀ ਨਾਂ ਹੈ ਜੀ ਤੁਹਾਡਾ? ਗੌਰਵ ਸਿੰਘ ਜੀ। ਕਿੱਥੋਂ ਆਏ ਹੋ? ਅਰਕ ਲੋਕਲੇ ਜੀ। ਹਾਂਜੀ, ਨਾਨਕਪੁਰਾ। ਅੱਛਾ, ਨਾਲ ਦੇ ਪਿੰਡ ਹੈ। ਅੱਛਾ, ਕੀ ਪ੍ਰੋਬਲਮ ਸੀ, ਇੱਥੇ ਕਿਉਂ ਬੈਠੇ ਹੋ ਤੁਸੀਂ? ਮੈਨੂੰ ਸ਼ੁਗਰ। ਇੱਥੇ ਰੋਜ਼ ਕੀ ਕਰਨਾ ਹੋਣੇ ਤੁਸੀਂ? ਰੋਜ਼ ਆਉਣੇ ਹੋ ਇੱਥੇ? ਹਾਂਜੀ। ਕੀ ਕਰਨਾ ਹੋਣੇ? ਦਵਾਈ ਪਾਉਣਾ ਹੁੰਦਾ ਜੀ ਰੋਜ਼ 'ਚ। ਅੱਛਾ, ਹਾਂਜੀ। ਕੀ ਪ੍ਰੋਬਲਮ ਕੀ? ਮੈਨੂੰ ਸ਼ੁਗਰ ਦੀ ਪ੍ਰੋਬਲਮ ਜੀ, ਗੋਡਿਆਂ 'ਚ ਦਰਦ ਹੁੰਦਾ, ਲੱਤਾਂ 'ਚ ਦਰਦ ਹੁੰਦਾ ਸੀਗਾ ਜੀ। ਅੱਛਾ, ਤੇ ਹੁਣ ਠੀਕ ਆ? ਲੱਤਾਂ ਵੀ ਠੀਕ ਆ, ਦਰਦ ਵੀ ਠੀਕ ਆ, ਤੇ ਸ਼ੂਗਰ ਵੀ 180। ਦੇਖਣ ਨੂੰ ਤਾਂ ਲੱਗਦੀ ਨਹੀਂ ਵੀ ਤੁਹਾਨੂੰ ਸ਼ੂਗਰ। ਸ਼ੂਗਰ ਸਰੀਰ ਦੱਸ ਨਹੀਂ ਰਿਹਾ ਜੀ। ਅੱਛਾ, ਸ਼ੂਗਰ ਸੀਗੀ ਵੀ ਮੈਨੂੰ ਮਹਿਸੂਸ ਨਹੀਂ ਕਰ ਰਿਹਾ ਮੈਂ। ਅੱਛਾ,
ਅੱਛਾ ਹੁਣ ਮਹਿਸੂਸ ਨਹੀਂ ਲੱਗ ਵੀ ਨਹੀਂ ਰਿਹਾ ਵੀ ਤੁਹਾਨੂੰ ਸ਼ੂਗਰ ਹੈਗੀ ਅੱਛਾ ਪਹਿਲਾਂ ਕੀ ਹਾਲਤ ਹੁੰਦੀ ਪਹਿਲਾਂ ਤਾਂ ਚੱਕਰ ਆਉਣਾ ਸ਼ੁਰੂ ਹੋ ਜਾਂਦਾ ਸੀਗਾ ਅੱਛਾ ਸਿਰ ਦੁਖਣ ਲੱਗ ਜਾਂਦਾ ਸੀ ਅਤੇ ਲੱਤਾਂ ਥਿੜ ਲੱਗ ਜਾਂਦੀਆਂ ਸੀਗੀਆਂ ਮਤਲਬ ਲੱਤਾਂ ਖੜੇ ਨਹੀਂ ਜਾਂਦਾ ਸੀ ਤੁਹਾਡੇ ਤੋਂ ਜੀ ਪੈਰ ਰੱਖ ਕੇ ਜਾਂਦਾ ਕਿਸੇ ਸੀਗਾ ਜੀ ਚੱਕਰ ਚੱਕਰ ਆਉਂਦੇ ਸੀ ਤੁਹਾਨੂੰ ਸੀਗੇ ਹੁਣ ਜਿੱਦਾਂ ਮੈਂ ਇੱਥੇ ਸ਼ੂਗਰ ਦੀ ਦਵਾਈ ਪਾਉਣ ਲੱਗਿਆ ਬਿਲਕੁਲ ਸਹੀ ਸੈੱਟ ਆ ਮਹਾਰਾਜ ਦੀ ਕਿਰਪਾ ਜੀ ਇਹਨਾਂ ਨੇ ਮਹਾਰਾਜ ਚੜ੍ਹਦੀ ਕਲਾ ਰੱਖੇ ਵੀ ਅਸੀਂ ਇਹੀ ਕਹਾਂਗੇ ਵੀ ਜਿਹੜਾ ਕੋਈ ਆਊਗਾ ਇੱਥੇ ਸੁਖੀ ਦੁਖੀ ਉਹ ਸੁਖੀ ਹੋ ਕੇ ਜਾਊਗਾ ਅੱਛਾ ਕੀ ਬਾਤ ਜੀ ਜੀ ਤੁਹਾਡਾ ਕੀ ਨਾਂ ਹੈ ਮੇਰਾ ਕੁਲਦੀਪ ਕੌਰ ਹੈ ਜੀ ਤੁਸੀਂ ਬਾਪੂ ਜੀ ਦੇ ਨਾਲ ਆਏ ਹੋ ਨਹੀਂ ਜੀ ਮੈਂ ਆਪ ਵੀ ਦਵਾਈ ਲੈਂਦੀ ਸਭ ਤੋਂ ਪਹਿਲਾਂ ਮੈਂ ਹੀ ਆਉਣਾ ਸਟਾਰਟ ਕਰਿਆ ਤਾ ਜੀ ਅਤੇ ਮੈਨੂੰ ਥਾਇਰਾਇਡ ਦੀ ਪ੍ਰੋਬਲਮ ਤੀ ਮੈਂ ਕਾਫੀ ਦਵਾਈਆਂ ਖਾ ਚੁੱਕੀ ਤੀ ਪਰ ਹੁਣ ਮੈਂ ਉਹ ਦਵਾਈ ਨਹੀਂ ਜਦੋਂ ਤਾਂ ਲੈ ਰਹੀ ਹੈਗੀ ਅਤੇ ਸ਼ੂਗਰ ਦੀ ਪ੍ਰੋਬਲਮ ਆਪਣਾ ਬਾਬਾ ਸੀਰ ਦੀ ਪ੍ਰੋਬਲਮ ਸੀ ਮੈਨੂੰ ਉਹ ਵੀ ਮੇਰੀ ਠੀਕ ਹੋ ਚੁੱਕੀ ਆ ਪਹਿਲਾਂ ਮੈਂ ਡੇਲੀ ਉਰੇ ਦਵਾਈ ਪਵਾਉਣ ਆਉਂਦੀ ਸੀ ਡੇਢ ਦੋ ਮਹੀਨੇ ਉਰੇ ਤੋਂ ਪਵਾਈ ਆ ਅਤੇ ਮੈਨੂੰ ਜਦੋਂ ਫਰਕ ਲੱਗਦਾ ਸ਼ੁਰੂ ਹੋਇਆ ਫਿਰ ਮੈਂ ਘਰਾਂ ਲੈ ਕੇ ਚੱਲ ਗਈ ਸੀ ਦਵਾਈ ਪਹਿਲਾਂ ਕੀ ਹਾਲਤ ਸੀ ਤੁਹਾਡੇ ਬਾਪੂ ਜੀ ਦੀ ਔਰ ਤੁਹਾਡੀ ਅਤੇ ਮੇਰਾ ਵੇਟ ਵੀ ਬਹੁਤ ਜ਼ਿਆਦਾ ਵੱਧ ਰਿਹਾ ਸੀ 75 ਕਿਲੋ ਵਜ਼ਨ ਸੀ ਮੇਰਾ ਹੁਣ 69 ਰਹਿ ਗਿਆ ਜਦੋਂ ਦੀ ਮੈਂ ਦਵਾਈ ਪਾ ਰਹੀ ਹਾਂ 3-4 ਮਹੀਨੇ ਹਾਂਜੀ ਬਾਪੂ ਜੀ ਨੂੰ ਕੀ ਪ੍ਰੋਬਲਮ ਸੀ ਆਪ ਜੀ ਦੇ ਇਹਨਾਂ ਦੀ ਸ਼ੂਗਰ 450 ਤੱਕ ਵੀ 600 ਵੀ ਹੋ ਜਾਂਦੀ ਸੀ ਜੀ ਬਹੁਤ ਜ਼ਿਆਦਾ ਵੱਧਦੀ ਸੀ ਜੀ ਅਤੇ ਪਹਿਲਾਂ ਮੈਂ ਆਉਣਾ ਸਟਾਰਟ ਕਰਿਆ ਫਿਰ ਮੈਂ ਪਾਪਾ ਨੂੰ ਕਿਹਾ ਜਦੋਂ ਡਾਕਟਰ ਸਾਹਿਬ ਵਗੈਰਾ ਗੱਲ ਕੀਤੀ ਅਤੇ ਫਿਰ ਮੇਰੇ ਨਾਲ ਇਹਨਾਂ ਨੇ ਵੀ ਆਉਣਾ ਸ਼ੁਰੂ ਕੀਤਾ ਅਤੇ ਹੁਣ ਇਹਨਾਂ ਦੀ ਸ਼ੂਗਰ ਨੋਰਮਲ 180 ਤੱਕ 160-180 ਦੇ ਵਿੱਚ ਆ ਚੁੱਕੀ ਬਾਪੂ ਜੀ 600 ਸ਼ੂਗਰ ਹੋ ਜਾਂਦੀ ਸੀ ਤੁਹਾਡੀ ਤੱਕ ਜੀ ਪਹੁੰਚ ਨਹੀਂ ਸ਼ੂਗਰ 600 ਸ਼ੂਗਰ ਪਹੁੰਚੀ ਮੈਂ ਡਿਊਟੀ ਲਾ ਗਿਆ 10 ਵਜੇ ਆ ਕੇ ਰੋਟੀ ਨਹੀਂ ਖਾਧੀ ਮੁੰਡਾ ਕਹਿੰਦਾ ਜਿਹੜੀ ਸਿਹਤ ਤੇਜ਼ ਲਾਉਣ ਲੱਗਦੀ ਆ ਮੈਂ ਮੈਨੂੰ ਲੱਗਦੀ ਨਹੀਂ ਕੰਮ ਵੀ ਕਰਦੇ ਹੋ ਨਾਲ ਕੀ ਕੰਮ ਕਰ ਮੈਂ ਜੋਬ ਕਰ ਰਿਹਾ ਜੀ ਅੰਦਰ ਪੰਪ ਆਪਰੇਟਰ ਹਾਂ ਅੱਛਾ ਪੰਪ ਆਪਰੇਟਰ ਹਾਂਜੀ ਅੱਛਾ ਅਤੇ ਫਿਰ ਸਾਹਮਣੇ ਕਿਵੇਂ ਸੀ ਜਦੋਂ 600 ਸ਼ੂਗਰ ਹੋ ਗਈ ਮੈਂ ਮਹਿਸੂਸ ਨਹੀਂ ਕਰਦਾ ਜੀ ਮੈਂ ਟੈਨਸ਼ਨ ਨਹੀਂ ਕਰੀ ਜਿਹੜਾ ਬੰਦਾ ਟੈਨਸ਼ਨ ਕਰ ਜਾਏ ਜਾਂ ਕੁਛ ਵਹਿਮ ਕਰ ਜਾਏ ਉਹ ਬੰਦਾ ਤੁਸੀਂ ਤਾਂ ਟੈਨਸ਼ਨ ਨਹੀਂ ਕਰਦੇ ਪਰ ਪਰਿਵਾਰ ਨੂੰ ਤਾਂ ਟੈਨਸ਼ਨ ਹੋ ਜਾਂਦੀ ਹੈ ਫਿਰ ਇਹ ਹੈ ਜੀ ਐਮਰਜੈਂਸੀ ਕੀ ਕਹਿ ਰਹੇ ਜਿਹੜਾ ਇਹਨਾਂ ਦਾ ਗੋਡਾ ਸੀ ਜਦੋਂ ਇਹਦੀ ਸ਼ੂਗਰ ਜ਼ਿਆਦਾ ਸੀ ਨਾ ਇੰਨਾ ਮੋਟਾ ਹੋ ਚੁੱਕਿਆ ਸੀ ਪਸ ਪੈ ਗਈ ਤੀ ਉਹਦੇ ਵਿੱਚ ਅਤੇ ਪਸ ਪੈਣੀ ਸ਼ੁਰੂ ਹੋ ਗਈ ਸੀ ਫਿਰ ਪੇਟ ਵਿੱਚ ਇੰਜੈਕਸ਼ਨ ਲੱਗੇ ਇਹਨਾਂ ਦੇ ਉਹਨੂੰ ਕੰਟਰੋਲ ਕਰਨ ਵਾਸਤੇ ਸ਼ੂਗਰ ਨੂੰ ਕੰਟਰੋਲ ਕਰਨ ਵਾਸਤੇ ਪਸ ਨੂੰ ਕੰਟਰੋਲ ਕਰਨ ਵਾਸਤੇ ਤੁਸੀਂ ਬਾਬਾ ਜੀ ਤੁਸੀਂ ਕਹਿੰਦੇ ਮੈਂ ਟੈਨਸ਼ਨ ਨਹੀਂ ਲੈਂਦਾ ਟੈਨਸ਼ਨ ਤਾਂ ਹੁਣ ਵੀ ਲੈਂਦਾ ਮੈਂ ਟੈਨਸ਼ਨ ਵੀ ਨਹੀਂ ਕਰ ਰਿਹਾ ਨਾ ਜੀ ਨਾ ਅਤੇ ਫਿਰ ਜਿਹੜੀ ਸਾਰੇ ਘਰਦੇ ਨੂੰ ਟੈਨਸ਼ਨ ਹੁੰਦੀ ਫਿਰ ਤੁਹਾਨੂੰ ਤਾਂ ਟੈਨਸ਼ਨ ਹੁੰਦੀ ਸੀ ਸਾਨੂੰ ਤਾਂ ਹੁੰਦੀ ਸੀ ਜੀ ਹਾਂਜੀ ਹੁਣ ਠੀਕ ਹੈ ਜੀ ਹਾਂਜੀ ਹਾਂਜੀ ਅੱਛਾ ਇਹ ਮਾਤਾ ਜੀ ਮਾਤਾ ਜੀ ਨਾਲ ਗੱਲ ਕਰਦੇ ਹਾਂ ਬਾਪੂ ਜੀ ਕਹਿੰਦੇ ਮੈਂ ਸ਼ੂਗਰ ਦੀ ਟੈਨਸ਼ਨ ਨਹੀਂ ਲੈਂਦਾ ਸੀ ਤੇ ਬੇਬੇ ਨੂੰ ਕਿੰਨੀ ਕੁ ਟੈਨਸ਼ਨ ਹੁੰਦੀ ਸੀ ਬੇਬੇ ਜੀ ਕਿੰਨੀ ਕੁ ਟੈਨਸ਼ਨ ਹੁੰਦੀ ਸੀ ਬਾਪੂ ਤਾਂ ਕਹਿੰਦੇ ਮੈਂ ਟੈਨਸ਼ਨ ਹੀ ਨਹੀਂ ਲੈਂਦਾ ਸਾਨੂੰ ਤਾਂ ਜੀ ਬਿਲਕੁਲ ਜ਼ਿਆਦਾ ਹੀ ਬਹੁਤ ਟੈਨਸ਼ਨ ਹੋ ਜਾਂਦੀ ਸੀ ਅਸੀਂ ਤਾਂ ਉਸੇ ਟਾਈਮ ਮੁੰਡੇ ਨੂੰ ਕਹਿਣਾ ਹਸਪੀਟਲ ਲੈ ਕੇ ਜਾਂਦੇ ਤੇ 600 ਤੱਕ ਪਹੁੰਚ ਜਾਂਦੇ ਹਸਪਤਾਲ ਵਾਲਿਆਂ ਨੇ ਕਹਿਣਾ 600 ਹੋ ਗਈ ਹਾਂਜੀ ਸਾਨੂੰ ਫਿਰ ਟੈਨਸ਼ਨ ਤਾਂ ਹੁੰਦੀ ਹੋਈ ਹੈ ਜੀ ਜੇ ਢਿੱਲੇ ਹੋ ਜਾਂਦੇ ਬੇਸੂਰ ਤੇ ਜੇ ਸਾਰੇ ਮੈਂ ਕਹਿੰਦਾ ਵੀ ਪੂਰੇ ਉਹ ਤਾਂ 600 ਸ਼ੂਗਰ ਵਾਲਾ ਦਾ ਸਾਰੇ ਪਿੰਡ ਨੂੰ ਟੈਨਸ਼ਨ ਦੇ ਦਿੰਦਾ ਹਾਂਜੀ ਫਿਰ ਲੈ ਜਾਂਦੇ ਤਾਂ ਇਸ ਤਰ੍ਹਾਂ ਹੀ ਲੈ ਜਾਂਦੇ ਜੀ ਮੌਕੇ ਤੇ ਕੋਈ ਮਿਲ ਜਾਂਦਾ ਸੀ ਜਦੋਂ ਹਸਪਤਾਲ ਲੈ ਜਾਣ ਨੂੰ ਹਾਂਜੀ ਮਿਲ ਜਾਂਦਾ ਸਰ ਗੰਮੂ ਤੇ ਸਕੂਟਰ ਵੀ ਬਿਠਾ ਲੈ ਜਾਂਦੇ ਕਈ ਵਾਰੀ ਗੱਡੀ ਵੀ ਵਾਲੇ ਵੀ ਚਲੇ ਜਾਂਦੇ ਅੱਛਾ ਅੱਛਾ ਕੀ ਕਰਦੇ ਕੀ ਹੁੰਦੇ ਸੀ ਜਦੋਂ ਸ਼ੂਗਰ ਵੱਧਦੀ ਸੀ ਤੁਹਾਨੂੰ ਕਿਵੇਂ ਪਤਾ ਲੱਗਦਾ ਸੀ ਬਾਪੂ ਦੀ ਸ਼ੂਗਰ ਵੱਧ ਗਈ ਇਹਨਾਂ ਨੂੰ ਚੱਕਰ ਜੇ ਆਉਣੇ ਸ਼ੁਰੂ ਹੋ ਜਾਂਦੇ ਤੇ ਅੱਛਾ ਤੇ ਬਾਕੀ ਆਪਣਾ ਡਾਊਨ ਜ਼ਿਆਦਾ ਹੀ ਹੋ ਜਾਂਦੇ ਤੇ ਫਿਰ ਅੱਛਾ ਉਹ ਤਾਂ ਕਹਿੰਦੇ ਮੈਂ ਡਿਊਟੀ ਆ ਕੇ ਕੋਈ ਟੈਨਸ਼ਨ ਨਹੀਂ ਲੈਂਦਾ ਸੀ ਡਿਊਟੀ ਜਾਂਦੇ ਤੇ ਡਿਊਟੀ ਪਰ ਤੇ ਆਣ ਕੇ ਜਦੇ ਬਸ ਮਿੰਟ ਵਿੱਚ ਹੋ ਜਾਂਦੇ ਤੇ ਕਈ ਵਾਰੀ ਉਲਟੀਆਂ ਵੀ ਲੱਗ ਜਾਂਦੀਆਂ ਜੀ ਇੱਕ ਵਾਰੀ ਉਲਟੀਆਂ ਲੱਗੀਆਂ ਜੀ ਅੱਛਾ ਠੀਕ ਕਿਵੇਂ ਹੋਏ ਹੁਣ ਤਾਂ ਉਰੇ ਤੇ ਹੋਏ ਜੀ ਪਹਿਲਾਂ ਜਾਣੀ ਕੀ ਕਰਦੇ ਸੀ ਉਰੇ ਕੀ ਕਰਨ ਆਉਂਦੇ ਨੇ ਇਹ ਤੁੰਨ ਵਿੱਚ ਦਵਾਈ ਪਵਾ ਕੇ ਲਿਜਾਂਦੇ ਲੋਕ ਤਾਂ ਕਹਿੰਦੇ ਨੇ ਤੁੰਨ ਚ ਦਵਾਈ ਨਾਲ ਕੀ ਹੁੰਦਾ ਨਹੀਂ ਜੀ ਠੀਕ ਹੋ ਗਏ ਹੁਣ ਅੱਛਾ ਹਾਂਜੀ ਠੀਕ ਹੋ ਗਏ ਸੋ ਇਹ ਤਸਵੀਰਾਂ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਰੋਪੜ ਦੀਆਂ ਨੇ ਡੀਐਸਪੀ ਦਫ਼ਤਰ ਦੇ ਨਾਲ ਇਹ ਦਵਾਖਾਨਾ ਹੈਗਾ ਜਿੱਥੇ ਬਾਪੂ ਜੀ ਰੋਜ਼ ਆ ਕੇ ਬੁੰਦਾ ਖੁਦ ਪਵਾ ਕੇ ਜਾਂਦੇ ਨੇ ਕੁਛ ਕੁ ਹੋਰ ਸਾਡੇ ਨਾਲ ਇੱਥੇ ਲੇਡੀਜ਼ ਹੈਗੇ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਜਿਹੜਾ ਚਮਤਕਾਰੀ ਬੁੰਦਾ ਨੇ ਜਿਹੜੀ ਜ਼ਿੰਦਗੀ ਹੈ ਉਹ ਬਿਲਕੁਲ ਬਦਲ ਕੇ ਰੱਖ ਦਿੰਦੇ ਨੇ ਤੁਹਾਡਾ ਕੀ ਨਾਮ ਹੈ ਭੈਣ ਜੀ ਮੇਰਾ ਸ਼ਾਰਦਾ ਦੇਵੀ ਹਾਂਜੀ ਸ਼ਾਰਦਾ ਦੇਵੀ ਅੱਛਾ ਸ਼ਾਰਦਾ ਜੀ ਤੁਹਾਨੂੰ ਕੀ ਦਿੱਕਤ ਸੀ ਇੱਥੇ ਤੁਸੀਂ ਇੱਥੇ ਬੈਠੇ ਹੋ ਅੱਜ ਮੈਨੂੰ ਸਰ ਲਕੋਰੀਏ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਅਤੇ ਆਪਣਾ ਬਾਬਾ ਸਿਰ ਹੋ ਗਈ ਬਹੁਤ ਜ਼ਿਆਦਾ ਸੀ ਅਤੇ ਮੈਨੂੰ ਆਰਾਮ ਬਹੁਤ ਆਇਆ ਇੱਥੋਂ ਦਵਾਈ ਨਾਲ ਮੈਂ ਚਾਹ ਵੀ ਯੂਜ਼ ਕਰੀ ਇੱਥੇ ਦੀ ਚਾਹ ਕਿਹੜੀ ਯੂਜ਼ ਕੀਤੀ ਮਤਲਬ ਇਹਨਾਂ ਦੀ ਆਪਣੀ ਹੋਈ ਹੈ ਚਾਹ ਮੈਡੀਸਨ ਹੈ ਜੀ ਉਹੀ ਯੂਜ਼ ਚਾਹ ਨਾਲ ਵੀ ਤੁਹਾਨੂੰ ਫਰਕ ਲੱਗਿਆ ਬਹੁਤ ਫਰਕ ਪਿਆ ਜੀ ਪਹਿਲਾਂ ਤਾਂ ਮੈਂ ਚਾਹ ਪੀਤੀ ਜੀ ਮੈਨੂੰ ਉਹਦੇ ਨਾਲੇ ਫਰਕ ਪਿਆ ਮੈਡੀਸਨ ਮੈਂ ਬਾਅਦ ਚੋਂ ਲਈ ਮੈਨੂੰ ਚਾਹ ਨਾਲੇ ਬਹੁਤ ਫਰਕ ਪਿਆ ਮਤਲਬ ਰੋਪੜ ਦੇ ਵਿੱਚ ਤੁਸੀਂ ਆਪਣੇ ਆਂਢੀ ਗੁਆਂਢੀ ਦਾ ਵੀ ਖਿਆਲ ਰੱਖਦੇ ਹੋ ਇੱਥੇ ਲੈ ਕੇ ਆਉਣ ਹਾਂਜੀ ਹਾਂਜੀ ਕਾਫੀ ਸਭ ਤੋਂ ਵਰਸਟ ਕੇਸ ਤੁਹਾਨੂੰ ਕਿਹੜਾ ਦੇਖਿਆ ਜਿਹੜਾ ਤੁਹਾਨੂੰ ਲੱਗਿਆ ਕਿ ਇਹ ਤਾਂ ਠੀਕ ਨਹੀਂ ਹੋ ਸਕਦਾ ਚਲੋ ਫਿਰ ਵੀ ਬ
मैं सर लुधियाने तो आया गिल रोड अपना जी एन ए कॉलेज है उत्थे रहना मैं मेरी मम्मी दे अपना काफ़ी दिक्कत सी पेट की कई समस्या जिदा सवेरे उठ के डी एस आर वगैरह खाना तो कुछ खा सकते नहीं तो कुछ खा नहीं सकते जिदा अपने जलन होंगी रही हूँ ठीक ने वह असी निवल अमृत यार दोस्त ने मैं दसिया कि इदा इदा मैडिसिन आ मैं क्या यार उन्हें की होना कि बूंदा ना पाना की होजूगा कहिंदा नहीं तू यूज़ करके देख मैं वाकई जी यूज़ करके देखा तो मैं बेनीफिट लग्या लुधियाना कितने रोपड़ कितने तुम इतने किमें मैं जानते ने मैनू राजू जी ने है ना वो जानते ने हाँ जी उन्होंने मैं दसिया जिदा गांह तो गांह बंद पता लग ही जाता वा हूँ मैं जिदा वाइफ में मेरी सगिया दिक्कत सगिया और इतने अपना दर्दन च गर्दन च दर्द रही सी हाँ तो होर कई दिक्कत उन्हें सही हुई ने वाइफ भी मेरी ठीक आ मम्मी नींद वगैरह नहीं आती सी वह भी ठीक आ बगैर मैं कई अपने महल कई जने मैडिसिन दी है ये मंगवा के इन्हों तो कि अरेंज करा के दी इन्होंने एक लेडी के बजुर्ग ने वह उन्होंने इतने ना पर्स पैंती सी मत्थे हाथ नहीं ला सकते मूँह नहीं धो तो सकते एक तो उन्होंने फिर मैनू कहा कि बेटा मैं उन्होंने दसिया मम्मी ने कि आह चीज़ तुम यूज़ करके देखो असी मंगा के दी उन्होंने 2 महीने पाई आने हम ठीक ने मत्था दर्द ठीक आ हाँ हुण बोल भी उदों ना जिदों बोलते सीगे सिर दे विच मतलब भारा महसूस हुंदा सीगा कई शुगर दे मतलब कईयां नूं दवाई दित्ती है मैं मैडिसिन दित्ती आ वह ठीक ने इहदी मम्मी दे अपना गुरदे दे विच पथरी सीगी अपना वह भी ठीक ने हुण मतलब पथरी ठीक आ दर्द पेन नहीं हुंदी उहनां दे बहुत मैडिसिन खा के देखियां हाँ जी तुहाडा किहदा विक्की वर्मा जी ਤੁਸੀਂ ਕਿੱਥੋਂ ਆਏ ਲੁਧਿਆਣੇ ਦੇ ਨਾਲ ਹੀ ਇਹਨਾਂ ਦੇ ਤੁਸੀਂ ਲੁਧਿਆਣੇ ਤੋਂ ਆਏ ਹੋ ਕੀ ਦਿੱਕਤ ਸੀ ਮਾਤਾ ਜੀ ਨੂੰ ਮੰਮਾ ਦੇ ਪਥਰੀ ਸੀਗੀ ਗੁਰਦੇ ਵਿੱਚ ਹੀ ਕਾਫ਼ੀ ਮਤਲਬ ਕਿ ਮੈਡੀਸਨ ਵਗੈਰਾ ਉਹਨਾਂ ਨੇ ਲਈ ਜਿੱਥੇ ਮਤਲਬ ਕਿ ਦੱਸਦੇ ਸੀਗੇ ਗਵਾਂਢੀ ਦੱਸ ਦੇਣੇ ਵੀ ਪਾਪਾ ਦੇ ਸ਼ੋਪ ਦੇ ਨਾਲ ਬੰਦੇ ਹੁੰਦੇ ਸੀਗੇ ਉਹਨਾਂ ਨੇ ਦੱਸ ਦੇਣਾ ਵੀ ਹਾਂ ਵੀ ਇੱਥੋਂ ਦਵਾਈ ਲਿਆਓ ਉੱਥੋਂ ਦਵਾਈ ਲਿਆਓ ਫਿਰ ਇਹਨਾਂ ਨੂੰ ਮੈਂ ਮਿਲਿਆ ਫਿਰ ਇਹਨਾਂ ਨੇ ਮੈਨੂੰ ਦੱਸਿਆ ਵੀ ਦਵਾਈ ਹੈਗੀ ਆਪਣੇ ਅਤੇ ਮੈਂ ਕਿਹਾ ਕਿਵੇਂ ਯੂਜ਼ ਕਰਨੀ ਆ ਕਹਿੰਦਾ ਨਾਭੀ ਦੇ ਵਿੱਚ ਮੇਰੇ 2 ਬੂੰਦਾਂ ਪਾ ਕੇ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਮੈਂ ਕਿਹਾ ਵੀ ਐਵੇਂ ਕਰਕੇ ਮੈਡੀਸਨ ਮਿਲਦੀ ਵੀ ਆ ਕਹਿੰਦੇ ਕਿਵੇਂ ਲਗਾਉਣੀ ਆ ਕਿਵੇਂ ਯੂਜ਼ ਕਰਨੀ ਆ ਮੈਂ ਕਿਹਾ ਨਾਭੀ ਦੇ ਵਿੱਚ 2 ਬੂੰਦਾਂ ਪਾ ਕੇ ਸਵੇਰੇ ਸ਼ਾਮ ਯੂਜ਼ ਕਰਨੀ ਆ ਅਤੇ ਘਰਦੇ ਕਹਿੰਦੇ ਵੀ ਇੱਦਾਂ ਹੋ ਜੂਗਾ ਠੀਕ ਅਤੇ ਮੈਂ ਕਿਹਾ ਫਿਰ ਪਾਪਾ ਨੇ ਹੋਰਾਂ ਨੂੰ ਵੀ ਪੁੱਛਿਆ ਵੀ ਆਪਾਂ ਵੀ ਮੈਡੀਸਨ ਮਿਲਦੀ ਪਈ ਆ ਵੀ ਆਹ ਯੂਜ਼ ਕਰਨ ਨਾਲ ਵੀ ਫਰਕ ਪੈ ਜੂਗਾ ਮੰਮਾ ਦੇ ਕਾਫੀ ਹੱਦ ਤੱਕ ਨਾ ਪੇਨ ਹੁੰਦੀ ਰਹਿੰਦੀ ਸੀ ਕਾਫੀ ਜਣੇ 5-10 ਜਗ੍ਹਾ ਤੋਂ ਨਾ ਮੈਡੀਸਨ ਖਾਧੀ ਕੋਈ ਫਰਕ ਨਹੀਂ ਪਿਆ ਸਵੇਰੇ ਮਤਲਬ ਕਿ ਉਹਨਾਂ ਨੇ ਦਵਾਈ ਖਾ ਲੈਣੀ 4-5 ਘੰਟੇ ਤੱਕ ਅਸਰ ਰਹਿਣਾ ਫਿਰ ਰਾਤ ਨੂੰ ਫਿਰ ਪੇਨ ਹੋਣ ਲੱਗ ਜਾਂਦੀ ਸੀ ਫਿਰ ਜਦੋਂ ਇਹਨਾਂ ਨੂੰ ਮਿਲਿਆ ਮੈਂ ਇਹਨਾਂ ਤੋਂ ਮੈਡੀਸਨ ਲਈ ਅਤੇ ਹੁਣ ਕਾਫੀ ਹੱਦ ਤੱਕ ਨਾ ਮੇਰੀ ਪੱਥਰੀ ਵੀ ਜ਼ਿਆਦਾ ਸੀਗੀ 15-20 mm ਸੀਗੀ ਗੁਰਦੁਆਰੇ ਵਿੱਚ ਦੋਨੇ ਗੁਰਦਿਆਂ ਦੇ ਵਿੱਚ ਅਤੇ ਹੁਣ ਕਾਫੀ ਹੱਦ ਤੱਕ ਸਕੈਨ ਕਰਵਾਈ ਅਤੇ ਘੱਟ ਗਈ ਆ ਮਤਲਬ ਕਿ ਫਰਕ ਬਹੁਤ ਪੈ ਗਿਆ ਮੇਰੇ ਪਾਪਾ ਦੇ ਵੀ ਟੇਲਰ ਦਾ ਕੰਮ ਆ ਪਾਪਾ ਦਾ ਅਮਰ ਕਿ ਹੁਣ 24 ਘੰਟੇ ਕੰਮ ਕਰੀ ਜਾਣਾ ਹੈ ਨਾ ਮਤਲਬ ਕਿ ਹੱਥ ਪੈਰ ਗੋਡੇ ਦਰਦ ਕਰਦੇ ਸੀਗੇ ਉਹਨਾਂ ਨੇ ਵੀ ਯੂਜ਼ ਕੀਤੀ ਉਹਨਾਂ ਦੇ ਵੀ ਹੁਣ ਕਾਫੀ ਹੱਦ ਤੱਕ ਠੀਕ ਆ ਜਦੋਂ ਤੁਸੀਂ ਬੂੰਦਾਂ ਪਾਉਣੀਆਂ ਸ਼ੁਰੂ ਕੀਤੀਆਂ ਜਾਂ ਕਿਸੇ ਯਾਰ ਦੋਸਤ ਨੂੰ ਜਾਂ ਕਿਸੇ ਰਿਸ਼ਤੇਦਾਰ ਨੂੰ ਤੁਸੀਂ ਦੱਸਦੇ ਹੋਵੋਗੇ ਕਿ ਅਸੀਂ ਧੁੰਨੀ ਦੇ ਵਿੱਚ ਬੂੰਦਾਂ ਪਾਉਣੀਆਂ ਸ਼ੁਰੂ ਕੀਤੀਆਂ ਨੇ ਮਜ਼ਾਕ ਤਾਂ ਉਡਾਏ ਹੋਊਗਾ ਪਹਿਲਾਂ ਮੇਰੀ ਭੂਆ ਹੈਗੀ ਹੈ ਜੈਪੁਰ ਦੇ ਵਿੱਚ ਉਹਨਾਂ ਨੂੰ ਗਠੀਆ ਦੀ ਪ੍ਰੋਬਲਮ ਆ ਮੈਂ ਆਪਣੇ ਉਹਨਾਂ ਨੂੰ ਮੁੰਡੇ ਨੂੰ ਦੱਸਿਆ ਵੀ ਇੱਦਾਂ ਦਾ ਕਰਕੇ ਵੀ ਯੂਜ਼ ਕਰਨੀ ਆ ਨਾਭੀ ਦੇ ਵਿੱਚ 2 ਬੂੰਦਾਂ ਪਾਣੀਆਂ ਸਵੇਰੇ ਅਤੇ ਸ਼ਾਮ ਅਤੇ ਕਹਿੰਦਾ ਇਸ ਨਾਲ ਕਹਿੰਦਾ ਜੈਪੁਰ ਦੇ ਵਿੱਚ ਬਹੁਤ ਵੱਡੇ ਵੱਡੇ ਡਾਕਟਰ ਬੈਠੇ ਨੇ ਵੀ ਤੁਸੀਂ ਮੈਂ ਆਹ ਯੂਜ਼ ਵੀ ਕਰਾਂਗਾ ਕਿ ਸ਼ੋਰ ਆ ਵੀ ਆਪਣਾ ਰਿਜ਼ਲਟ ਮਿਲੂਗਾ ਮੈਂ ਉਹਨਾਂ ਨੂੰ ਕਿਹਾ ਤੁਸੀਂ ਇੱਕ ਵਾਰੀ ਯੂਜ਼ ਕਰਕੇ ਦੇਖ ਲਓ ਹੁਣ ਯੂਜ਼ ਕਰਦੇ ਪਏ ਨੇ ਹੁਣ ਕਾਫੀ ਹੱਦ ਤੱਕ ਠੀਕ ਆ ਵੀ ਮਤਲਬ ਕਿ 10,000 ਦੀ ਮਹੀਨੇ ਦੀ ਦਵਾਈ ਵੀ ਆਉਂਦੀ ਸੀ 20,000 ਦੀ ਵੀ ਆਉਂਦੀ ਸੀ ਕਿ ਹੁਣ ਉਹਨਾਂ ਨੂੰ ਭੇਜੀ ਆ ਅਤੇ ਹੁਣ ਕਹਿੰਦੇ ਪਏ ਨੇ ਕਿ ਕਾਫੀ ਹੱਦ ਤੱਕ ਰਿਜ਼ਲਟ ਠੀਕ ਆ ਬਾਕੀ ਦੇ ਪੈਸੇ ਤੁਸੀਂ ਆਪਣੇ ਅਕਾਊਂਟ 'ਚ ਪਾਉਣੇ ਹੋ ਨਹੀਂ ਨਹੀਂ ਬਾਕੀ ਦਾ ਕਾਹਦੇ ਪਾਉਣੇ ਆ ਆਪਣੇ ਰਿਸ਼ਤੇਦਾਰੀਆਂ ਰਿਸ਼ਤੇਦਾਰਾਂ ਤੋਂ ਕਾਹਦੇ ਪਾਉਣੇ ਆ ਵੀ ਮਤਲਬ ਕਿ ਕਾਫੀ ਰਿਜ਼ਲਟ ਆਪਾਂ ਰਿਜ਼ਲਟ ਦੇ ਦਿੰਦੇ ਨਹੀਂ ਮਤਲਬ ਕਿ ਅਗਲੇ ਨੂੰ ਵੀ ਆਹ ਚੀਜ਼ ਤੁਸੀਂ 10,000 ਨੂੰ ਵੀ ਖਾਧੀ 20,000 ਨੂੰ ਵੀ ਖਾਧੀ ਆ ਤੁਸੀਂ ਇੰਨੀ ਕੁ ਦੇ ਵਿੱਚ ਮਰੇ ਘੱਟ ਕੋਸਟਲੀ ਸੀ ਤੁਹਾਡਾ ਤਾਂ ਬਣਦਾ ਸੀ ਨਾ 10-15-20,000 ਰੁਪਇਆ ਤੁਸੀਂ ਉਹਨਾਂ ਦਾ ਘੱਟੋ ਘੱਟ 17-18,000 ਰੁਪਇਆ ਮਤਲਬ ਉਹੀ ਬਹੁਤ ਆ ਜੀ ਫਾਇਦਾ ਕਰ ਲਈ ਉਹੀ ਬਹੁਤ ਆ ਹਾਂ अच्छा ये दसो भी होर किन्ने नूं तुसीं दवाई दवाई किन्ने किन्ने नूं फायदा होया इहदे विच काफ़ी मैं लेडीसां नूं जिन्हां नूं दित्ती आ ज़्यादातर जिहड़े बजुर्ग होंदे 45-50 दे विच विच किसे दे मोढे गर्द कुछ भी गोडे वगैरह दुखदे होंदे आ जिन्ने मैं लेडीसां नूं दित्ती आ लेडीज़ नूं उह सारियां ठीक ने तकरीबन हाँ जी उह दस के जांदे दुबारा मंगांदे ने हाँ जी ते मैं अरेंज करा दिंदा उन्होंने उत्थों गली दे विच अपना इन्हां नूं कह के ते मिल जांदी मैडिसिन आपां नूं हाँ जी सो कुछ क होर इत्थे जिहड़े लोग हैगे ने जिहड़े बैठे ने जिहड़ा आपो अपना एक्सपीरियंस हैगा आपो अपना तजर्बा है जिहड़ा वो सांझा कर रहे ने तुहाडे नाल एक शख्स मिलाउणे आ
जिन्हां नूं बहुत ज़्यादा जिहड़ियां इंटरनल दिक्कतां सी उन्हां तों पुछदे उन्हां दा तजर्बा किहो जिहा है। की नाम है भाजी तुहाडा? गुरप्रीत सिंह भाजी। अच्छा, कित्थों तुसीं? मैं लोकल ही है जी, रोपड़ तों। लोकल रोपड़ तों, ते फिर इत्थे किवें पहुंचे होए? बस इतने भाजी ने जान पछाण हो गई सी, तो मैंने दिक्कत सी वो बारे मैं इन्हों गल करी, फिर इन्होंने मैंने मेडिसिन दी रुचो, वो फिर मैंने बहुत फर्क पै गया भाजी। अच्छा, रुचो नाल? हाँ जी। वो की है? वो दवाई है सर, अपना मर्दा वास्ते, मर्दा कमजोरी हो गई है। ये दिक्कत की सी तुहानू? मेरी सर आही स्टैमिना तो थोड़ा घटता, तो 56-2 हो जाता था, ऐसा सी जी। फिर वो की चीज़ है, रुचो की है, थोड़े को है दिखाओगे? नहीं, इस टाइम तक घर पई है सर, उरे मिल जूगी। हाँ जी, तो दिखाने थोड़ा भाई साहब न कोई दिक्कत सी, इंटरनल प्रॉब्लम सी, ये कह रहे हैं कि उन्होंने एक मेडिसिन इन्हों तो इतने तक धुन के बूंदा पाते हैं, अरुचो वाला की दूसरी है सर, वो खाने वाली है। अच्छा, वो खाने वाली है, किमें खाने की? बस थोड़ी सर उस मात्रा के हिसाब न खानी है जी, बॉर्नविटे है जी। अच्छा, बॉर्नविटे वांगू है जी। खा के किहो जिहा शरीर च फर्क थोड़ा लगे? मैं सर महीने पहले की सी प्रॉब्लम, उस तो बाद जो तुम खानी शुरू की तो फिर की थोड़ा फर्क लगे? मैंने भाई यही दिक्कत सी, एक तो थोड़ा स्टैमिना दसिया जी मैं, तो सपन दोस्त सर बहुत हो। हाँ जी, हाँ जी। अच्छा, बच्चे भी ने जी? अच्छा, तो सपन दोस्त बहुत हो जाते सर, फिर मैं इन्होंने मिल के गल करी उन्होंने, फिर उस हिसाब ने मैंने दवाई दी है जी, आ जी रुचो। अच्छा। हाँ जी, ये बहुत वधिया चीज़ है, इन्हें मैंने बहुत फर्क सही करता जी। हाँ जी, फिर ये खाने किवें सानू दसोगे की है, किवें किस तरह? सर बस इदा ही है जी, ये दवाई जिदा बोर्नविटा का उस हिसाब की है जी। हाँ जी, पहला चलो नाल खोलते भी रहो, साडे नाल गल भी करते रहो। तो अच्छा ये दसो कि पहला की दिक्कत होंदिया सी, तुसी किस तरीके नाल जदों तुसी अरुचो नहीं सी खादी उस वेले की दिक्कत? उस वेले सर मैं आई कि 56-2 हो जाता था, तो सर टाइमिंग खराब हुई भी थी बिल्कुल, जिदा आप जिस किसी चीज़ में वरते ही नहीं खत्म हो जाती है, आह दिक्कत आई थी जी मैंने बहुत ज़्यादा। शीशे सू दिखाओ कि किमें किमें किस तरह यूज़? वैसे सर मात्रा थोड़ी जी खानी है जी, इस हिसाब से 3 महीने की दवाई है जी, बस अद्धी खा लेनी है जी जी, इन्नी ही खानी है जी। हाँ जी, फिर होर की फायदे थोड़ा लगे ये इस तो इलावा, होर की फायदे लगे? फिटा सर शरीर मेरा सही हो गया। अच्छा। हाँ जी, पहले थोड़ा लगता सी कोई जिदा जान पराण जी नहीं शरीर इदा हो जाता सर, वे इदा फिर मैंने दवाई सही बैठी है जी। सही बैठ जी, मतलब ये थोड़ी जी तुसी खानी है मक्की दे दाणे जी जी। हाँ जी जी, बहुत बहुत शुक्रिया। सो ये तस्वीर जी थानू असी दिखा रहे हैं, तजर्बे ने जिहड़े सांझे कर रहे हैं असी थानू, किस तरीके नाल लोग ने जिहड़े नेवल अमृत का फायदा इत्थे लै रहे ने। साडे नाल है कि एक होर शख्स ने, उन्हां नाल भी असी गलबात करदे। तुहाडा की नाम? चतर सिंह जी। अच्छा, किहड़े पिंड तों, कित्थों है? नाले पिंड है जी, मलकपुर तों। तुहाडा की तजर्बा की? ਇਹਦਾ ਸਰ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ ਜਿਹੜੀ ਮੇਨ ਜ਼ਿਆਦਾ ਜੀ, ਸਰਵਾਈਕਲ ਦੀ ਪ੍ਰੋਬਲਮ ਹੋਣ ਕਰਕੇ ਜੀ ਮੈਂ ਜਾਣ ਕੇ ਇਹ ਯੂਜ਼ ਕਰਨ ਦੇ ਬਾਅਦ ਜਾਣ ਕੇ ਮੈਨੂੰ ਹਫ਼ਤੇ ਕੁ ਬਾਅਦ ਇਹ ਪਤਾ ਲੱਗ ਗਿਆ ਸੀ ਜੀ ਇਹਦਾ ਫਰਕ, ਦਵਾਈ ਦਾ ਜੀ ਕਿੰਨਾ ਕੁ ਫਰਕ ਪਿਆ ਜੀ, ਅਤੇ ਹਫ਼ਤੇ 'ਚ ਮੈਨੂੰ ਦੱਸਤਾ ਸੀ ਜੀ ਵੀ ਨਾ ਵੀ ਕਿੱਦਾਂ ਕਿਆ ਹੋਇਆ ਜੀ। ਕੀ ਕੀ ਦਿੱਕਤ ਕੀ ਆਉਂਦੀ ਸੀ ਪਹਿਲਾਂ ਤੁਹਾਨੂੰ? ਜਿਕਣਾ ਨਾ ਹੁਣ ਬੈਕ ਪੇਨ ਹੋਣ ਜੀ, ਫਿਰ ਜਿਕਣਾ ਹੁਣ ਅਸੀਂ ਖੇਤੀ ਦਾ ਵੀ ਕੰਮ ਕਰਦੇ ਸੀ, ਜਿਹਨਾਂ ਕਹੀ ਕੋਈ ਚਲਾਉਂਦੇ ਸੀ, ਜਿਹਨਾਂ ਇੱਕ ਟੋਕ ਜਿਹੜਾ ਝੁਕੇ ਤਾਂ ਉਹ ਇੱਥੋਂ ਪਿੱਛੇ ਮੇਰੀ ਉਹ ਹੱਡੀ ਫਸ ਜਾਂਦੀ ਸੀ ਜੀ, ਉਹਦੇ ਹੁਣ ਰਿਲੈਕਸ ਹੈ ਜੀ ਪੂਰਾ। ਹਾਂਜੀ ਹਾਂਜੀ, ਇਹਨਾਂ ਨੂੰ ਵੀ ਮਿਸਿਜ ਨੂੰ ਹੈਗੀ ਸੀ? ਤੁਹਾਡੇ ਮਿਸਿਜ? ਹਾਂਜੀ, ਮਿਸਿਜ ਨੂੰ ਕੀ ਪ੍ਰੋਬਲਮ? ਇਹਨਾਂ ਨੂੰ ਇੱਕ ਤੇਜ਼ਾਬ ਦੀ ਸੀ, ਸਰਵਾਈਕਲ ਵੀ ਸੀ ਜੀ, ਅਤੇ ਕਹਿੰਦਾ ਵੇਟ ਬਹੁਤ ਸੀ ਸਰ, ਇਹਨਾਂ ਕਈ ਪ੍ਰੋਬਲਮ ਹੈ ਜੀ ਇਹਨਾਂ ਨੂੰ ਤਾਂ ਜੀ। ਹਾਂਜੀ, ਪੰਜਾਬ ਤੇਜ਼ਾਬ ਦੀ ਫੈਕਟਰੀ ਲਾਈ ਹੋਈ ਸੀ ਅੰਦਰ, ਫੈਕਟਰੀ ਵਾਲੀ ਕੰਮ ਸੀ ਸਰ। ਹਾਂਜੀ, ਇੱਕ ਕਿਤੇ ਪ੍ਰੋਬਲਮ ਹੈ ਕਹਿੰਦੇ ਹੁਣ ਹੋਈ ਸੀ, ਤੇਜ਼ਾਬ ਵੀ ਸੀ, ਵੇਟ ਵੀ ਸੀ ਜੀ, ਕਈ ਪ੍ਰੋਬਲਮਾਂ ਸੀ ਜੀ ਇੱਕ ਤਾਂ ਇਹਨਾਂ ਦੇ। ਦੱਸਣਗੇ ਤੁਹਾਡਾ ਕੀ ਨਾਂ? ਚਰਨਜੀਤ ਕੌਰ ਜੀ। ਅੱਛਾ, ਚਰਨਜੀਤ ਕੌਰ, ਕੀ ਦਿੱਕਤ ਸੀ ਤੁਹਾਨੂੰ? ਸਰ ਇੱਕ ਤਾਂ ਐਕਸੀਡੈਂਟ ਬਹੁਤ ਵਾਂਦਾ ਮੇਰਾ ਤਾਂ ਜੀ। ਹਾਂਜੀ, ਕਹਿੰਦੇ ਜੀ ਫੈਕਟਰੀ ਲਾਈ ਹੋਈ ਸੀ ਤੇਜ਼ਾਬ ਦੀ ਤੁਸੀਂ? ਇੱਕ ਸਰ ਇਸ ਵਹੀਕਲ ਦੀ ਪ੍ਰੋਬਲਮ ਬਹੁਤ ਹੋ ਜੀ। ਹਾਂਜੀ, ਇਹ ਬਹੁਤ ਜ਼ਿਆਦਾ ਐਸਿਡ ਦਾ ਮੇਰਾ ਬਹੁਤ ਜ਼ਿਆਦਾ ਤਾਂ ਜੀ, ਕੈਪਸੂਲ ਮੈਂ 2-3 ਵੀ ਲੈ ਲੈਂਦੀ ਦਿਨ ਦੇ। ਹਾਂਜੀ, ਹੁਣ ਬਿਲਕੁਲ ਠੀਕ ਆ, ਮੈਂ ਮਹੀਨਾ ਹੋ ਗਿਆ ਛੱਡਿਆ ਨੂੰ, ਬਿਲਕੁਲ ਨਹੀਂ। ਕੈਪਸੂਲ ਭੁੱਲ ਗਏ? ਹਾਂਜੀ, ਹੁਣ ਜਿਹੜਾ ਮੈਡੀਕਲ ਸਟੋਰ ਤੋਂ ਜਿੱਥੋਂ ਲੈਂਦੇ ਹੋਣਗੇ ਤੁਹਾਨੂੰ ਯਾਦ ਨਹੀਂ ਕਰਦਾ? ਉਹ ਤਾਂ ਕਰਦੇ ਹੋਣੇ ਜੀ। ਹਾਂਜੀ, ਹੋਰ ਕਿਹੜੀ ਕਿਹੜੀ ਸਮੱਸਿਆ ਤੁਹਾਨੂੰ ਲੱਗਿਆ ਕਿ ਧੁਨੀ ਦੇ ਵਿੱਚ ਬੂੰਦਾ ਪਾਉਣ ਨਾਲ ਤੁਹਾਡੇ ਪਰਿਵਾਰ ਦੇ ਵਿੱਚੋਂ ਦੂਰ ਹੋਈਆਂ ਨੇ, ਤੁਹਾਡੇ ਮੀਆਂ ਬੀਵੀ ਦੇ ਵਿੱਚੋਂ ਦੂਰ ਹੋਈਆਂ? ਹਾਂਜੀ ਸਰ, ਇੱਕ ਤਾਂ ਇੱਕ ਐਸਿਡ ਹੋ ਗਿਆ ਜੀ, ਇੱਕ ਮੇਰਾ ਵੇਟ ਬਹੁਤ ਸਲੋ 80 ਤਾਂ ਜੀ, ਹੁਣ 70 ਰਹਿ ਗਿਆ ਜੀ। ਕੋਈ ਐਕਸਰਸਾਈਜ਼ ਦੱਸਦੇ ਹੋ ਨਾਲ? ਐਕਸਰਸਾਈਜ਼ ਵੀ ਦੱਸ ਦਿੰਦੇ ਹਾਂ, ਵੈਸੇ ਹੀ ਲੂਜ਼ ਹੋ ਗਿਆ? ਵੈਸੇ ਹੀ। ਹਾਂਜੀ, ਦਵਾਈ ਪਾਣ ਗਏ ਲਈ। ਹਾਂਜੀ। ਅੱਛਾ, ਤੁਹਾਡੀ ਕਿੰਨਾ ਕੁ ਟਾਈਮ ਲੱਗਿਆ ਤੁਹਾਡੀ ਸਮੱਸਿਆ ਦੂਰ ਹੋਣ? ਸਰ ਮੈਨੂੰ ਜਾਣ ਕੇ ਯੂਜ਼ ਕਰਨ ਤੋਂ 10-12 ਦਿਨ ਬਾਅਦ ਫਰਕ ਪੈ ਗਿਆ ਸੀ ਜੀ।
ਤੁਹਾਨੂੰ ਪਹਿਲੀ ਵਾਰ ਕਿਵੇਂ ਪਤਾ ਲੱਗੇ ਕਿ ਹੁਣ ਤਾਂ ਦਰਦ ਹੈ ਹੀ ਨਹੀਂ? ਜਾਂ ਸਰ ਫਿਰ ਸਰੀਰ ਦੱਸ ਦਿੰਦਾ ਜੀ ਨਾ ਵੀ ਕਿੱਦਾਂ ਵੀ ਫਰਕ ਪੈ ਹੋਏ ਕਿ ਨਹੀਂ ਜੀ, ਹੁਣ ਕੰਮ ਤਾਂ ਰੋਜ਼ ਕਰਨਾ ਹੀ ਕਰਨਾ ਸਰ। ਹਾਂਜੀ ਰੋਜ਼ ਜੀ ਮਤਲਬ ਜਿਹੜੇ ਹੋਣੇ ਜੋ ਜਿਵੇਂ ਹੁਣ ਕਣਕ 2 ਘੰਟੇ ਕੰਮ ਕਰ ਲੈਂਦੇ ਸੀ ਜੀ, ਅਤੇ ਜਦ ਕੋਢੇ ਹੋਏ ਤਾਂ ਉੱਥੋਂ ਹੀ ਬਸ ਇੱਥੋਂ ਫਸ ਜਾਂਦੀ ਸੀ ਜੀ। ਉਹ ਹੁਣ ਉਹ ਪ੍ਰੋਬਲਮ ਨਹੀਂ ਹੈਗੀ ਜੀ। ਹਾਂਜੀ ਹਾਂਜੀ ਫਰਕ ਸਰ ਬਹੁਤ ਹੈ ਜੀ। ਹਾਂਜੀ ਲੋਕਾਂ ਨੂੰ ਕੀ ਕਹੋਗੇ ਜਿਹੜੇ ਕਹਿੰਦੇ ਨੇ ਜੀ ਧੁੰਨੀ 'ਚ ਬੂੰਦਾ ਪਾਉਣ ਨਾਲ ਕੀ ਹੁੰਦਾ? ਚਲੋ ਸਰ ਇਹਦਾ ਮਖੌਲ ਤਾਂ ਅਗਲਾ ਕਰਦਾ ਜੀ, ਇਹਦੇ ਨਾਲ ਕੀ ਹੋਣਾ ਜੀ ਪਾਣੀ ਨਾਲ। ਚਲੋ ਜੀ ਆਪਾਂ ਦੇ ਆਪਣੇ ਤਾਂ ਯੂਜ਼ ਕਰਨ ਤੋਂ ਬਾਅਦ ਫਿਰ ਪਤਾ ਲੱਗਦਾ ਵੀ ਇਹਦਾ ਕੀ ਇਫੈਕਟ ਪੈਂਦਾ ਜੀ, ਕਿੰਨਾ ਆਪਾਂ ਨੂੰ ਕਿੰਨਾ ਕੁ ਫਾਇਦਾ ਜੀ। ਅਤੇ ਹੁਣ ਮੈਂ ਵੀ ਇੱਧਰ ਜੋਬ ਕਰਦਾ ਜੀ ਪਾਵਰਕੌਮ 'ਚ, ਇੱਕ ਦੋ ਰਿਸ਼ਤੇਦਾਰ ਵੀ ਉਹਨਾਂ ਨੇ ਹੁਣ ਔਡਰ ਕਰਿਆ ਤਾਂ ਮੈਂ ਲੈ ਕੇ ਜਾਣੀ ਆ ਜੀ, ਅਤੇ ਇੱਕ ਦੋ ਨਾਲ ਬੰਦੇ ਆ ਮੇਰੇ ਰਿਸ਼ਤੇਦਾਰਾਂ 'ਚ। ਕੀ ਦਿੱਕਤ ਹੈ ਉਹਨਾਂ ਨੂੰ ਵੀ? ਕਿਸੇ ਨੂੰ ਤਾਂ ਸਰ ਬੀ ਪੀ ਦੀ ਪ੍ਰੋਬਲਮ ਹੈ ਜੀ, ਇੱਕ ਵੇਟ ਦੀ ਜ਼ਿਆਦਾ ਪ੍ਰੋਬਲਮ ਹੈ ਜੀ, ਸਭ ਨਾਲ ਵੇਟ ਅਤੇ ਬੀ ਪੀ ਜੀ। ਹਾਂਜੀ ਅਤੇ ਇੱਕ ਦੋ ਸ਼ੂਗਰ ਦੀ ਵੀ ਪ੍ਰੋਬਲਮ। ਵੇਟ ਅਤੇ ਬੀ ਪੀ ਦੋਨੇ ਭੈਣਾਂ ਨੇ ਨਾ ਜੀ? ਹਾਂਜੀ ਹਾਂਜੀ ਵੇਟ ਵੱਧ, ਜਿੱਦਾਂ ਬੀ ਪੀ ਵੱਧ ਗਿਆ ਵੇਟ ਤਾਂ ਵਧਣਾ ਹੀ ਆ ਜਿੱਦਾਂ। ਹਾਂਜੀ ਹਾਂਜੀ ਹਾਂ ਮੇਨ ਤਾਂ ਵੇਟ ਦਾ ਬਹੁਤ ਜ਼ਿਆਦਾ ਸਰ। ਹਾਂਜੀ ਬਹੁਤ ਜ਼ਿਆਦਾ ਜੀ, ਇੱਕ ਸਰਵਾਈਕਲ ਦਾ ਬਹੁਤ ਜ਼ਿਆਦਾ, ਜਿਹੜੀ ਮੇਨ ਪ੍ਰੋਬਲਮ ਹੈ ਸਰਵਾਈਕਲ ਦੀ ਯਾਰ ਇਹਦੀ ਜ਼ਿਆਦਾ ਬਹੁਤ ਜ਼ਿਆਦਾ ਸਰ ਅੱਜ ਕੱਲ੍ਹ ਜੀ। ਹਾਂਜੀ ਹਾਂਜੀ ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਦੇ ਲਈ। ਸਾਡੇ ਨਾਲ ਤੁਹਾਡੀ ਫਿਰ ਮੁਲਾਕਾਤ ਹੈ, ਅਸੀਂ ਹੱਸੋ ਹੱਸੂ ਚਿਹਰਾ ਕਰਦੇ ਹਰਦੀਪ ਜੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹਰਦੀਪ ਜੀ ਬੰਗੇ, ਬੰਗੇ ਤੋਂ ਬਾਅਦ ਤੁਸੀਂ ਜੰਮੂ, ਜੰਮੂ ਤੋਂ ਬਾਅਦ ਪਠਾਨਕੋਟ, ਪਠਾਨਕੋਟ ਤੋਂ ਬਾਅਦ ਜਿਹੜਾ ਇਹ ਕਾਫਲਾ ਹੈ ਹੁਣ ਰੋਪੜ ਆਇਆ, ਅਤੇ ਰੋਪੜ ਦੇ ਵਿੱਚ ਵੀ ਜਿਹੜੇ ਨਤੀਜੇ ਨੇ, ਜਿਹੜੇ ਰਿਜ਼ਲਟ ਨੇ ਬੜੇ ਜ਼ਬਰਦਸਤ ਜੋ ਲੋਕ ਦੱਸ ਰਹੇ ਨੇ, ਇਹਦਾ ਕਾਰਨ ਕੀ ਹੈ? ਸਰ ਮੈਂ ਜਿੱਦਾਂ ਹਰ ਵਾਰੀ ਭਾਅ ਜੀ ਤੁਹਾਨੂੰ ਇੱਕ ਵਾਰੀ ਗੱਲ ਕਰ ਦਿੰਦਾ ਕਿ ਕੁਦਰਤ ਦੇ ਨਾਲ ਸਾਨੂੰ ਜੁੜਨ ਦੀ ਲੋੜ ਹੈਗੀ ਆ। ਦੇਖੋ ਕੋਈ ਇਹ ਨਹੀਂ ਕਹੂਗਾ ਕਿ ਪੰਜਾਬ ਦਾ ਇੱਕ ਸ਼ਹਿਰ ਬੰਗਾ, ਠੀਕ ਹੈ ਨਾ? ਹੁਣ ਆਪਾਂ ਜੰਮੂ ਦੇ ਰਿਜ਼ਲਟ ਦਿਖਾ ਦਿੱਤੇ, ਮੈਂ ਜੰਮੂ ਵਾਲਿਆਂ ਨੂੰ ਜਾਣਦਾ ਨਹੀਂ ਹੈਗਾ, ਰੋਪੜ ਵਾਲੇ ਜਿਹੜੇ ਵੀ ਬੰਦੇ ਇਹਨਾਂ ਨੂੰ ਪੁੱਛ ਕੇ ਦੇਖ ਲਓ, ਮੈਂ ਪਹਿਲੀ ਵਾਰ ਮਿਲ ਰਿਹਾ। ਸੋ ਸਾਨੂੰ ਸਿਰਫ ਵਿਸ਼ਵਾਸ ਕਰਨ ਦੀ ਲੋੜ ਹੈਗੀ ਆ, ਕਿਉਂਕਿ ਆਯੁਰਵੈਦਿਕ ਮੈਡੀਸਨ ਸਿਰਫ ਵਿਸ਼ਵਾਸ 'ਤੇ ਕੰਮ ਕਰਦੀ ਆ। ਸੋ ਇਸ ਚੀਜ਼ ਨੂੰ ਮੈਂ ਤੁਹਾਨੂੰ ਇੱਕ ਕਹੂੰਗਾ ਕਿ ਹਰ ਸ਼ਹਿਰ 'ਚ ਅਸੀਂ ਰਿਜ਼ਲਟ ਦੇਵਾਂਗੇ, ਜਿਹੜੇ ਤੁਹਾਡੇ ਲਾਗੇ ਛਾਗੇ ਹੈਗੇ ਉਹਨਾਂ ਕੋਲ ਰਿਜ਼ਲਟ ਆਏ ਹੋਏ ਆ, ਬਟ ਅਸੀਂ ਪਹੁੰਚਣ 'ਚ ਦੇਰੀ ਕਰ ਰਹੇ ਹਾਂ। ਹਰ ਆਪਾਂ ਮੇਰੇ ਕੋਲ ਵਿਦਨ ਵੀਕ ਸਾਡੀ ਵੀਡੀਓ ਹੋ ਰਹੀ ਆ, ਵਿਦਨ ਵੀਕ ਹੋ ਰਹੀ, ਉਹਦਾ ਕਾਰਨ ਕੀ ਆ? ਕਿਉਂਕਿ ਉਹ ਰਿਜ਼ਲਟ ਸਾਡੇ ਸਾਹਮਣੇ ਆ ਰਹੇ ਆ। ਰਿਜ਼ਲਟ ਇੰਨੀ ਛੇਤੀ ਆਉਣ ਦਾ ਕੀ ਕਾਰਨ ਤੁਸੀਂ ਮੰਨਦੇ ਹੋ? ਇਸ ਤਰ੍ਹਾਂ ਦਾ ਕਿਹੜਾ ਫਾਰਮੂਲਾ ਹੈ ਜਿਹੜਾ ਤੁਸੀਂ ਯੂਜ਼ ਕੀਤਾ ਹੋਇਆ ਹੈ? ਲੋਕ ਆਪ ਮੁਹਾਰੇ ਅੱਗੇ ਹੋ ਕੇ ਕੈਮਰੇ ਮੂਹਰੇ ਦੱਸਦੇ ਨੇ, ਅਦਰਵਾਈਜ਼ ਤਾਂ ਬਹੁਤ ਜ਼ਿਆਦਾ ਦਿੱਕਤਾਂ ਹੁੰਦੀਆਂ ਨੇ ਕਿ ਕੋਈ ਬੋਲਣ ਨੂੰ ਤਿਆਰ ਹੀ ਨਹੀਂ ਹੁੰਦਾ, ਇਹਨਾਂ ਦੀ ਜ਼ਿੰਦਗੀ ਮੈਨੂੰ ਲੱਗ ਕੇ ਬਦਲ ਗਈ ਹੈ। ਦੇਖੋ ਕੁਦਰਤ ਦੀ ਚੀਜ਼ ਤਾਂ ਗੱਲ ਕਰਦਾ ਡਿਆਂ, ਦੇਖੋ ਮੰਨ ਕੇ ਚਲੋ ਮੇਰੀ ਆਹ ਉਂਗਲ ਆ ਇੱਕ, ਇਹਨੂੰ ਮੈਂ ਕੱਟ ਦਵਾਂ ਦੁਬਾਰਾ ਨਹੀਂ ਜੁੜਨੀ, ਬਟ ਇੱਕ ਦਰਖਤ ਉਹਨੂੰ ਤੁਸੀਂ ਕੱਟ ਦੋਗੇ ਉਹ ਦੁਬਾਰਾ ਉੱਗ ਖੜਦਾ, ਕਿਉਂਕਿ ਉਹਦਾ ਸੈੱਲ ਜਿਹੜਾ ਨਾ ਉਹ ਬਹੁਤ ਅਜੇ ਵੀ ਜੜ੍ਹ ਦੇ ਨਾਲ ਜੁੜਿਆ ਆ। ਹੁਣ ਮੰਨ ਕੇ ਚੱਲਦੇ ਹਾਂ ਜਿਹੜਾ ਅਸੀਂ ਆਇਲ ਕਿਤੋਂ ਵੀ ਲੈਂਦੇ, ਸਰੋਂ ਦਾ ਹੀ ਲੈਂਦੇ, ਬਾਕੀ ਦੂਰ ਨਹੀਂ ਛੱਡੋ, ਸਰੋਂ ਦਾ ਜਿਹੜੀ ਡਿੱਗੀ ਹੋਈ ਆ ਸਰੋਂ ਉੱਥੋਂ ਹੀ ਦੁਬਾਰਾ ਉੱਗ ਖੜਦੀ ਆ, ਉਹ ਚੀਜ਼ ਉੱਥੋਂ ਹੀ ਦੁਬਾਰਾ ਉੱਗ ਖੜਦੀ। ਉਹਦੇ ਸੈੱਲ ਜਦੋਂ ਸਾਡੀ ਬੋਡੀ 'ਚ ਜਾਂਦੇ ਆ ਉਹ ਸਾਡੇ ਸੈੱਲਾਂ ਨੂੰ ਰੀਐਕਟੀਵੇਟ ਕਰਦੇ ਆ, ਜਿੱਦਾਂ ਹੀ ਰੀਐਕਟੀਵੇਟ ਸਾਡਾ ਸੈੱਲ ਹੁੰਦਾ ਉਹ ਵਰਕਿੰਗ ਸ਼ੁਰੂ ਹੁੰਦਾ, ਸਿੱਧਾ ਹੀ ਉਹ ਔਰਗਨ ਜਿਹੜਾ ਹੈਗਾ ਆ ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ ਆ ਜੀ। ਅਤੇ ਫਿਰ ਇਹ ਦੱਸੋ ਕਿ ਜਿਹੜੀਆਂ 20-25 ਸਾਲ ਪੁਰਾਣੀਆਂ ਬਿਮਾਰੀਆਂ ਹੈਗੀਆਂ ਨੇ, ਕਿਸੇ ਨੂੰ 10 ਸਾਲ ਤੋਂ ਬਵਾਸੀਰ ਸੀ, ਕਿਸੇ ਨੂੰ ਥਾਇਰਾਇਡ ਸੀ, ਕਿਸੇ ਨੂੰ ਲਕੋਰੀਆ ਸੀ, ਲੋਕ ਇੱਥੇ ਆਏ ਨੇ ਦੱਸ ਰਹੇ ਨੇ ਕਿ ਕਿਸ ਤਰੀਕੇ ਨਾਲ ਉਹ ਬਿਮਾਰੀਆਂ ਜਿਹੜੀਆਂ ਕਿ ਹਜੇ ਤੱਕ ਆਪਾਂ ਨੂੰ ਪਤਾ ਵੀ ਨਹੀਂ, ਮੈਨੂੰ ਖਾਸ ਕਰਕੇ ਤਾਂ ਪਤਾ ਵੀ ਨਹੀਂ, ਉਹ ਲੋਕ ਵੀ ਇੱਥੋਂ ਠੀਕ ਹੋ ਰਹੇ ਨੇ, ਕੀ ਪਰਹੇਜ਼ ਕੀ ਕਰਨਾ ਪੈਂਦਾ ਇਸ ਜਿਹੜਾ ਨਿਵਲ ਅੰਮ੍ਰਿਤ ਨੂੰ ਯੂਜ਼ ਕਰ ਰਹੇ ਨੇ ਜਾਂ ਯੂਜ਼ ਕਰਨਾ ਚਾਹੁੰਦੇ ਨੇ, ਇਹਦੇ ਨਾਲ ਪਰਹੇਜ਼ ਕੀ ਕੀ ਜ਼ਰੂਰੀ ਹੈ? ਹਾਂ ਬਿਲਕੁਲ, ਪਰਹੇਜ਼ ਸਭ ਤੋਂ ਵੱਡੀ ਚੀਜ਼ ਹੈ ਭਾਅ ਜੀ। ਅਸੀਂ ਹਰ ਇੱਕ ਨੂੰ ਇੱਕ ਗੱਲ ਦੱਸਦੇ ਹਾਂ ਕਿ ਆਯੁਰਵੈਦਾ ਦੀ ਕੋਈ ਵੀ ਮੈਡੀਸਨ ਆ, ਨਿਵਲ ਅੰਮ੍ਰਿਤ ਨਹੀਂ, ਕੋਈ ਵੀ ਬ੍ਰਾਂਡ ਆਯੁਰਵੈਦਾ ਦਾ ਹੈਗਾ ਆ, ਉਹਦੇ ਵਿੱਚ ਪਰਹੇਜ਼ ਕਿ ਖੱਟੀਆਂ ਤਲੀਆਂ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ ਹੁੰਦੀਆਂ। ਹੁਣ ਮੈਂ ਤੁਹਾਨੂੰ ਇੱਕ ਗੱਲ ਕਹਿੰਦਾ, ਜਿਹੜੇ ਸ਼ੂਗਰ ਵਾਲੇ ਪੇਸ਼ੈਂਟ ਆ ਉਹ ਕਹਿੰਦੇ ਸਾਡੀ ਸ਼ੂਗਰ ਨਹੀਂ ਠੀਕ ਹੁੰਦੀ, ਡਾਕਟਰ ਉਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਦੁੱਧ ਬੰਦ ਕਰ ਦਿਓ, ਗੋਲੀ ਵਧਾ ਦਿਓ, ਦੁੱਧ ਬੰਦ ਕਰ ਦਿਓ। ਸੋ ਆਪਾਂ ਜਿਹੜੇ ਹੈਗੇ ਆ ਉਸ ਪੇਸ਼ੈਂਟ ਨੂੰ ਆਉਂਦੇ ਕਹੀਦਾ ਕਿ ਪਹਿਲਾਂ ਜੇ ਤੈਨੂੰ ਸ਼ੂਗਰ ਆ ਬ੍ਰਦਰ, ਪਹਿਲਾਂ ਤੈਨੂੰ ਦੁੱਧ ਛੱਡਣਾ ਪਊਗਾ। ਉਹ ਕਹਿੰਦੇ ਦੁੱਧ ਨਾਲ ਕੀ ਲੈਣ ਦੇਣਾ, ਕਿਉਂਕਿ ਦੁੱਧ ਵਿੱਚ ਵੀ ਸ਼ੂਗਰ ਹੁੰਦੀ ਆ। ਸੋ ਸਾਨੂੰ ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਣਾ ਪਊਗਾ। ਇੱਕ ਪਾਸੇ ਤਾਂ ਅਸੀਂ ਆਪਣਾ ਇਲਾਜ ਕਰਾ ਰਹੇ ਹਾਂ, ਦੂਜੇ ਪਾਸੇ ਕੀ ਆ ਉਹ ਪਰਹੇਜ਼ ਕਰ ਨਹੀਂ ਰਹੇ। ਹੁਣ ਜਿਹੜੀ ਚੀਜ਼ ਬਿਮਾਰ ਆ ਉਹਨੂੰ ਜੇ ਅਸੀਂ ਉੱਪਰੋਂ ਕੁੱਟਣਾ ਸ਼ੁਰੂ ਕਰ ਦਿੱਤਾ ਤਾਂ ਨੈਚੁਰਲੀ ਉਹਨੇ ਹੋਰ ਬਿਮਾਰ ਹੋਣਾ। ਸੋ ਜੇ ਅਸੀਂ ਉਹਦਾ ਪਰਹੇਜ਼ ਕਰਨਾ ਸ਼ੁਰੂ ਕਰ ਲਈਏ ਤਾਂ ਨੈਚੁਰਲੀ ਅਸੀਂ ਠੀਕ ਹੁੰਦੇ ਚੱਲ ਜਾਣਾ। ਜੀ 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 ਅਤੇ ਜੇਕਰ ਤੁਸੀਂ ਰੋਪੜ ਨੇਵਲ ਅੰਮ੍ਰਿਤ ਦੇ ਦਵਾਖਾਨੇ ਦੇ ਵਿੱਚ ਆਓ ਜਿੱਥੇ ਲੋਕ ਬੂੰਦਾਂ ਪਵਾ ਕੇ ਆਪਣੀਆਂ ਜ਼ਿੰਦਗੀਆਂ ਬਦਲ ਰਹੀਆਂ ਨੇ, ਤਾਂ ਇੱਕ ਸ਼ਖਸ ਆ ਜਿਹੜਾ ਤੁਹਾਨੂੰ ਇੱਥੇ ਮਿਲੇਗਾ।
कि इन्नी चंगी वधिया चीज़ कुदरत ने सानू दिती है, असी उस चीज़ नू लोकां तक लैके जाइए, है ना। उही लोग ही सानू आके दस दिया कि जे सानू ये चीज़ पहला मिली हुंदी तो अज जिहड़े डॉक्टर एलोपैथी दे रहे हैं ना, उस चीज़ तो असी छुटकारा पा लैंदे जी। अच्छा ये दसो भी जिहड़ा कि सरदार साहब थोड़े कोल आए सी मलकपुर वाले, किहो जी हालत सी जदों थोड़े कोल आए सी? ਜਦੋਂ ਸਾਡੇ ਕੋਲ ਆਏ ਸੀਗੇ ਸਰ, ਉਹਨਾਂ ਦਾ ਜਿਹੜਾ ਚਿਹਰਾ ਹੈ ਬਿਲਕੁਲ ਕਾਲੇਪਨ 'ਚ ਸੀਗਾ, ਉਹਨਾਂ ਕੋਲ ਤੁਰਿਆ ਨਹੀਂ ਸੀ ਜਾਂਦਾ। ਜਦੋਂ ਆਏ ਆ ਤਾਂ ਪਹਿਲਾਂ ਆ ਕੇ ਬਾਹਰ ਸਟੈਪ ਦੇ ਉੱਤੇ ਬੈਠ ਗਏ। ਮੈਂ ਪੁੱਛਿਆ ਬਾਪੂ ਜੀ ਕੀ ਹੋਇਆ, ਕਹਿੰਦੇ ਵੀ ਇੱਥੇ ਦਵਾਈ ਦਿੰਦੇ ਹਾਂ ਤੁਸੀਂ? ਮੈਂ ਕਿਹਾ ਜੀ ਬਿਲਕੁਲ ਦਿੰਦੇ ਹਾਂ, ਤੁਸੀਂ ਅੰਦਰ ਆਓ ਪਾਣੀ ਪੀਓ ਫਿਰ ਆਪਾਂ ਗੱਲ ਕਰਦੇ ਹਾਂ। ਉਹਨਾਂ ਨੇ ਪਾਣੀ ਪੂਣੀ ਪੀਤਾ, ਕਹਿੰਦੇ ਵੀ ਇੱਦਾਂ ਦਾ ਕਰਕੇ ਸਾਡੀ ਬੇਟੀ ਨੇ ਦੱਸਿਆ ਵੀ ਸਾਡੀ ਬੇਟੀ ਦਵਾਈ ਪਵਾਉਣਾ ਦਿੱਤੇ। ਮੈਂ ਕਿਹਾ ਜ਼ਰੂਰ ਪਾਉਂਦੇ ਹਾਂ। ਉਹਨਾਂ ਨੇ ਉਸ ਦਿਨ ਤੋਂ ਦਵਾਈ ਪਵਾਉਣੀ ਚਾਲੂ ਕੀਤੀ। ਮੇਰੇ ਕੋਲ ਡੇਲੀ ਆਉਂਦੇ ਆ, ਉਹਨਾਂ ਦੀ 12:30 ਤੋਂ 2 ਵਜੇ ਦੇ ਵਿੱਚ ਇਹ ਡਿਊਟੀ ਚਾਲੂ ਹੋ ਜਾਂਦੀ ਹੈ, ਠੀਕ ਹੈ ਜੀ। ਡਿਊਟੀ ਚਾਲੂ ਹੋਣ ਤੋਂ ਪਹਿਲਾਂ 2 ਘੰਟੇ ਮੇਰੇ ਕੋਲ ਆਉਣਾ, ਦਵਾਈ ਪਵਾਉਣੀ ਹੈ, ਉੱਪਰ ਸਾਡੇ ਹਾਲ ਹੈਗਾ, ਉੱਪਰ ਦਵਾਈ ਪਵਾ ਕੇ ਉਹਨਾਂ ਨੇ ਲੇਟ ਜਾਣਾ, 2 ਘੰਟੇ ਰੈਸਟ ਕਰਨੀ ਹੈ। ਅੱਜ ਤੁਸੀਂ ਉਹਨਾਂ ਨੇ ਆਪਣੇ ਮੂੰਹ ਤੋਂ ਤੁਹਾਨੂੰ ਦੱਸ ਦਿੱਤਾ ਆ ਵੀ ਕੀ ਉਹਨਾਂ ਦੀ ਪੋਜੀਸ਼ਨ ਹੈਗੀ ਆ। ਬਾਕੀ ਜਿੰਨੇ ਵੀ ਪਰਸਨ ਆਏ ਹੋਏ ਆ ਨਾ, ਸਾਰਿਆਂ ਨੂੰ ਹੀ ਮੈਡੀਸਨ ਰੋਪੜ ਤੋਂ ਦਿੱਤੀ ਆਪਾਂ। ਅੱਛਾ ਇਹ ਦੱਸੋ ਵੀ ਜੇ ਤੁਹਾਡੇ ਕੋਲ ਕਿਸੇ ਨੇ ਆ ਕੇ ਦੇਖਣਾ ਹੋਵੇ, ਜਿਸ ਤਰ੍ਹਾਂ ਬਾਪੂ ਜੀ ਆ ਕੇ ਪਹਿਲਾਂ ਦੇਖ ਰਹੇ ਸੀ ਕਿ ਦਵਾਈ ਅਸਰ ਕਰ ਰਹੀ ਹੈ, ਧੁੰਨ ਦੇ ਵਿੱਚ ਜਿਹੜੀਆਂ ਬੂੰਦਾਂ ਤੁਸੀਂ ਪਾਉਣੇ ਹੋ ਅਸਰ ਕਰਦੀਆਂ ਨੇ, ਅਗਰ ਕਿਸੇ ਨੇ ਦੇਖਣਾ ਹੋਵੇ ਉਹ ਵੀ ਕੋਈ ਇੰਤਜ਼ਾਮ ਕੀਤਾ ਹੋਇਆ ਤੁਸੀਂ ਇੱਥੇ ਪਾਉਣੇ ਹੋ ਵੈਸੇ? ਜੀ ਬਿਲਕੁਲ ਇੰਤਜ਼ਾਮ ਕੀਤਾ ਹੋਇਆ, ਉੱਪਰ ਵੈਸੇ ਸਾਡੇ ਕੋਲ ਬਿੱਲਾ ਹੀ ਹੈਗਾ ਹਾਲ। ਪੈਸੇ ਲੈਂਦੇ ਹੋ ਕੋਈ? ਨਹੀਂ ਕੋਈ ਪੈਸਾ ਨਹੀਂ, ਪੁੱਛ ਸਕਦੇ ਤੁਸੀਂ ਉਹਨਾਂ ਨੂੰ, ਮੁਫਤ 'ਚ ਪਾਉਣੇ? ਬਿਲਕੁਲ ਫ੍ਰੀ ਪਾਉਂਦੇ ਆ ਜੀ, ਕੋਈ ਪੈਸਾ ਨਹੀਂ ਲੈਂਦੇ। ਕਿਹੜੀ ਕਿਹੜੀ ਜਿਹੜੀਆਂ ਬਿਮਾਰੀਆਂ ਹੈਗੀਆਂ ਜਿਨ੍ਹਾਂ ਨੂੰ ਰਿਕਵਰ ਕਰ ਲੈਂਦੇ ਹੋ ਤੁਸੀਂ ਇੱਥੇ? ਸ਼ੂਗਰ, ਬੀਪੀ, ਜੋੜਾਂ ਦਾ ਦਰਦ, ਗਠੀਆ, ਬਵਾਸੀਰ, ਮਾਈਗ੍ਰੇਨ, ਡਿਸਕ ਦੀ ਪ੍ਰੋਬਲਮ, ਠੀਕ ਹੈ ਜੀ, ਜੋੜਾਂ ਦਾ ਦਰਦ, ਚਮੜੀ ਦੇ ਰੋਗ ਤੱਕ ਇੱਥੇ ਅਸੀਂ ਠੀਕ ਕੀਤੇ ਆ। ਕਿਸ ਟਾਈਮ ਤੱਕ ਤੁਸੀਂ ਇੱਥੇ ਅਵੇਲੇਬਲ ਰਹਿੰਦੇ ਹੋ? ਮੈਂ ਸਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 5:30 ਵਜੇ ਤੱਕ, ਕਿਉਂ ਮੈਂ ਬੰਗਿਆ ਗੜਸ਼ੰਕਰ ਤੋਂ ਆਉਣਾ ਹੁੰਦਾ ਫਿਰ, ਹੈ ਨਾ। ਹਾਂਜੀ, ਫਿਰ ਵਾਰਡ ਵੀ ਦੂਰ ਦੀ ਹੈ। ਅੱਛਾ, ਅਤੇ ਇਹ ਦਫ਼ਤਰ ਜਿਹੜਾ ਤੁਹਾਡਾ ਕਲੀਨਿਕ ਹੈ ਕਿੱਥੇ? ਇਹ ਸਰ ਸ਼੍ਰੀ ਅਨੰਦਪੁਰ ਸਾਹਿਬ ਰੋਡ ਸਦਰ ਥਾਣੇ ਦੇ ਨਾਲ, ਜਿੱਥੇ DSP ਸਾਹਿਬ ਬੈਠਦੇ। ਜੀ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਇਹ ਉਹ ਤਸਵੀਰਾਂ ਨੇ, ਉਹ ਕਹਾਣੀਆਂ ਨੇ ਜਿਨ੍ਹਾਂ ਨੂੰ ਲੋਕ ਜਦੋਂ ਕੋਈ ਪਹਿਲੀ ਵਾਰ ਸੁਣਦਾ ਤਾਂ ਲੱਗਦਾ ਕਿ ਇਹ ਕਿਵੇਂ ਹੋ ਸਕਦਾ, ਪਰ ਜਦੋਂ ਉਹ ਵੀਡੀਓ ਨੂੰ ਦੇਖਣ ਤੋਂ ਬਾਅਦ ਭਰੋਸੇ ਨਾਲ ਨੇਵਲ ਅੰਮ੍ਰਿਤ ਹੈ ਜਿਹੜੀ ਧੁੰਦ ਦੇ ਵਿੱਚ ਬੂੰਦਾਂ ਉਹਦੀਆਂ ਤੇਲ ਦੀਆਂ ਪਾਉਣੀਆਂ ਸ਼ੁਰੂ ਕਰਦਾ, ਤਾਂ ਫਿਰ ਜੋ ਨਤੀਜੇ ਤੁਹਾਨੂੰ ਮਿਲਦੇ ਨੇ, ਜੋ ਤੁਹਾਡਾ ਮਨ ਜਿਹੜਾ ਬਦਲਦਾ, ਤੁਹਾਡੀ ਜ਼ਿੰਦਗੀ ਬਦਲਦੀ ਹੈ, ਉਹ ਤੁਹਾਡੇ ਸਾਹਮਣੇ ਤੁਸੀਂ ਦੇਖ ਚੁੱਕੇ ਹੋ। ਫਿਰ ਵੀ ਇਸ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ, ਤਾਂ ਨੀਚੇ ਨੰਬਰ ਚੱਲ ਰਹੇ ਨੇ, ਤੁਸੀਂ ਉਹਨਾਂ ਨੰਬਰਾਂ 'ਤੇ ਰਾਬਤਾ ਕਰਕੇ ਆਪਣੀ ਬਿਮਾਰੀ ਹੈ ਜਿਹੜੀ ਉਹ ਤੁਸੀਂ ਵੈਦ ਜੀ ਨਾਲ ਡਿਸਕਸ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਤੁਹਾਨੂੰ ਪਰਹੇਜ਼ ਦੱਸੇ ਜਾਂਦੇ ਨੇ, ਧੁੰਦ ਦੇ ਵਿੱਚ ਬੂੰਦਾ ਪਾਉਣ ਦਾ ਤਰੀਕਾ ਦੱਸਿਆ ਜਾਂਦਾ ਹੈ ਬਿਮਾਰੀ ਦੇ ਹਿਸਾਬ ਨਾਲ, ਅਤੇ ਉਸ ਤੋਂ ਬਾਅਦ ਜੋ ਨਤੀਜੇ ਨੇ ਉਹ ਅਸੀਂ ਤੁਹਾਨੂੰ ਦੱਸੇ ਨੇ। ਫਿਲਹਾਲ ਇਹ ਗੱਲਬਾਤ, ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਅਗਲੀ ਵਾਰ ਨਵੇਂ ਨਤੀਜਿਆਂ ਦੇ ਨਾਲ, ਨਵੇਂ ਰਿਜ਼ਲਟਾਂ ਦੇ ਨਾਲ, ਅਤੇ ਨਵੀਂ ਥਾਂ ਤੋਂ ਇੱਕ ਵਾਰ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਆਗਿਆ ਦਿਓ। ਧੰਨਵਾਦ।